अर्ज है सारे ही देश विदेश के दर्शकों जिहड़े इस वक्त अकाल चैनल के प्रोग्राम सच दा सामना दे नाल जुड़े ने। मैं तुहाडा दोस्त होस्ट परमिंदर सिंह टिवाणा। अकाल चैनल के सत्कार दर्शकों नूं पता ही है कि हर हफ्ते भारत पंजाब दीआं जिहड़ियां अहम गतिविधियां हुंदियां ने, सरगर्मियां हुंदियां ने, उन्हां दे पिछे दा जिहड़ा सच है उसते नाल तुहानूं व्यवस्था कराउण दे लई असीं माहर मेहमानां नूं सददे हां। अज दी इस कड़ी दे विच जिहड़े माहर मेहमान साडे इस पैनल दे विच जुड़े ने, अजीत अखबार समूह तो पटियाला जिला के इंचार्ज के उगे जर्नलिस्ट जिन्हों की रिपोर्टिंग तुसी अक्सर अखबारों के अजीत के पढ़ते हो, सर जसपाल सिंह ढिल्लों मेरे बिल्कुल नाल बैठे ने। ढिल्लों साहब स्वागत है जी। बहुत बहुत धन्यवाद टवाणा साहब। मेहरबानी ढिल्लों साहब, धन्यवाद, सत श्री अकाल। तो मेरे दूसरे जिहड़े मेहमान ने आम आदमी पार्टी के व्यापार सैल के जिहड़े वाइस प्रेजिडेंट ने राजभरा नाल व्यवस्था ने, अन्ना हजारे अंदोलन तो लैके हुण आम आदमी पार्टी के नाल पल पल जुड़े ने, सर सुरेंद्र सिंह अरोड़ा जी। अरोड़ा साहब स्वागत, सत श्री अकाल जी। सत श्री अकाल अरोड़ा साहब। अज का जिहड़ा मुद्दा जिस तरह भारत सरकार ने, दोस्तों तुहानूं पता ही है यूरोप दे विच जिस तरह ब्रिटेन अलग होया, उस तो बाद जिहड़ी दुनिया भर दे विच आलमी पद्धर ते आर्थिक मंदी छाई है, उस मंदी का मुकाबला करन दे लई वित्त मंत्री अरुण जेतली होरां दी अगवाई दे विच सत्तवें तनखाह कमीशन दीआं जिहड़ियां योजनावां ने उहनां नूं नशर कीता गया, जिस दौरान भारत सरकार दावा करती है कि इन्ने पैसे का असी सर्कल घुमा दिता, 24-24 घंटे मॉल दुकाना खुलणगियां, 24 घंटे बिजनेस रहेगा, तो नाल जिहड़े मकाना का लोन आ 7 लाख तो वधा के 25 लाख कर दिता, मुलाजमान दीआं तनखाहां दे विच 23-23% वाधा कर दिता, पर फिर भी भारत के 32 लाख तो वध रेलवे जां होर जिहड़े मुलाजम ने उह 11 जुलाई नूं स्ट्राइक करन जा रहे ने। उन्हां दा कहना कि ये जिहड़े अंकड़े दिखा रहे हैं जेतली साहब, इन अंकड़ियां च कोई सच्चाई नहीं है। रेलवे दी ही नहीं भारत के इतिहास के मुलाजमान की सब तो वड्डी जिहड़ी हड़ताल है वह 11 जुलाई नूं होण जा रही है, शाम 6 बजे रेलवे पूरी तरह चक्का जाम हो जाना है, क्योंकि मुलाजमान का कहना कि उन्हां नाल वादे जिहड़े किए गए सी वह मोदी साहब ने वफा नहीं किए। GDP घट होण दीआं गल्लां करदे ने, पर दूसरे पासे हालात ये ने कि हुण हर हर मोदी नहीं दी गल हर जगह हो रही है, उहदी जगह अर हर मोदी हो रही है। अर हर की दाल जिहड़ी पंजाबी शायद घट खांदे ने पर भारती बहुत खांदे ने, 198 रुपए किलो है। मोजम्बीक दे विच साडा दल गया होया दालां दी खरीद वास्ते। ढिल्लों साहब, जो मैं विचार चर्चा जिन्हां ते आपां गल करनी है, नाल नाल पंजाब दे ते दिल्ली दे मुद्दे भी आपां छोणे ने आम आदमी पार्टी दे प्रतिनिधि ने, ते इह जिहड़ा सत्तवां तनखाह कमीशन है, सरकार दावा करदी है 102 लाख करोड़ रुपए का वजन के साडे ते पैणा ਜਦੋਂ ਅਸੀਂ ਜਨਤਾ ਦੇ ਵਿੱਚ ਜਾ ਕੇ ਗੱਲ ਕਰਦੇ ਹਾਂ, ਜਨਤਾ ਦੀਆਂ ਸਮੱਸਿਆਵਾਂ ਨੂੰ ਕਿਰਿਆ, ਤਨਖਾਹਾਂ ਤੁਸੀਂ ਜਿੰਨੀਆਂ ਮਰਜ਼ੀ ਵਧਾ ਦਿਓ ਜੀ, ਨਾਲ ਦੀ ਨਾਲ ਤੁਸੀਂ ਅੱਜ ਤਨਖਾਹ ਵਧਾਈ ਹੈ, ਕੱਲ੍ਹ ਨੂੰ ਨਾਲ ਦੀ ਨਾਲ ਜੇ ਦੂਜੇ ਖਰਚੇ ਨੇਗੇ ਰਸੋਈ ਵੱਲੋਂ ਵੀ ਜੇ ਜਾਈਏ ਤਾਂ ਉਦੋਂ ਹੀ ਬੰਦੇ ਨੂੰ ਪਤਾ ਲੱਗਦਾ ਵੀ ਪਿਛਲੀ ਵਾਰੀ ਜਿਹੜਾ ਰਾਸ਼ਨ ਸੀਗਾ ਉਹ 4200 ਰੁਪਏ ਦਾ ਆਇਆ ਸੀ ਜਾਂ 4500 ਰੁਪਏ ਦਾ ਆਇਆ ਸੀ, ਉਹੀ ਰਾਸ਼ਨ ਉਹੀ ਸਮਾਨ ਜਿਹੜਾ 1 ਮਹੀਨੇ ਦੇ ਬਾਅਦ ਹੀ 5500 ਜਾਂ 6000 ਤੱਕ ਪਹੁੰਚ ਜਾਂਦਾ ਜੀ। ਜਿਹੜਾ ਗਰੀਬ ਬੰਦਾ ਹੈਗਾ ਉਸ ਨੇ ਇਹਨਾਂ ਤਨਖਾਹਾਂ ਤੋਂ ਕੀ ਲੈਣਾ? ਤੁਸੀਂ ਹੁਣੇ ਗੱਲ ਕਰਕੇ ਬੈਠੇ ਹੋ ਵੀ ਅਰ ਹਰ ਮੋਦੀ ਕਹਿਣਾ 200 ਦੇ ਲਗਭਗ ਦਾਲ ਹੋ ਗਈ ਆ ਅਰ ਹਰ ਦੀ, 198-97 ਰੁਪਏ। ਉਹ ਜਿਸ ਬੰਦੇ ਨੂੰ 200 ਰੁਪਈਏ ਜਾਂ 250 ਰੁਪਈਏ ਦਿਹਾੜੀ ਮਿਲਣੀ ਹੈ ਉਹਦੀ ਤਾਂ ਜਿਹੜੀ ਦਾਲ ਹੈ ਉਹ 198 ਦੀ ਆ ਗਈ, ਬਾਕੀ ਉਹਦੀਆਂ ਹੋਰ ਘਰ ਦੀਆਂ ਲੋੜਾਂ ਨੇਗੀਆਂ, ਬਿਜਲੀ ਦੇ ਬਿੱਲ ਨੇਗੇ, ਮਤਲਬ ਜਿੰਨੀਆਂ ਵੀ ਉਸ ਦੀਆਂ ਘਰ ਦੀਆਂ ਲੋੜਾਂ ਨੇ ਉਹ ਕਿੱਥੋਂ ਚਲਾਵੇ ਜੀ? ਜਿੱਦਾਂ ਇਹ ਅਕਸਲੀ ਜਿਹੜੇ ਪੋਲੀਟੀਸ਼ੀਅਨ ਹੈ ਇਹ ਜਗਲਰ ਹੁੰਦੇ ਨੇ, ਜਾਦੂ ਦੇ ਨਾਲ ਲੋਕਾਂ ਨੂੰ ਮਤਲਬ ਖੁਦੋਂ ਦੀ ਲੀਰੀ ਹੁੰਦੀ ਆ ਨਾ, ਲੀਰਾਂ ਦੀ ਖੁਦੋਂ, ਉਸ ਨੂੰ ਵੀ ਇੱਕ ਵੱਡੀ ਫੁੱਟਬਾਲ ਬਣਾ ਕੇ ਲੋਕਾਂ ਦੇ ਸਾਹਮਣੇ ਆਉਂਦੇ ਨੇ, ਜਦੋਂ ਉਸ ਨੂੰ ਅਸੀਂ ਲੀਰੋ ਲੀਰ ਕਰ ਦਿੱਤਾ ਜਾਂਦਾ ਤਾਂ ਉਸ ਦੇ ਪੱਲੇ ਕੱਖ ਨਹੀਂ ਰਹਿੰਦਾ। ਜਿਹੜੇ ਅੰਕੜੇ ਰਾਤ ਦੇ ਮੈਂ ਸੁਣਦਾ ਰਿਹਾ ਵੱਖ ਵੱਖ ਚੈਨਲਾਂ ਤੋਂ ਸੁਣਦਾ ਰਿਹਾ, ਮੋਦੀ ਸਾਹਿਬ ਵਾਰ ਵਾਰ ਆਪਣੇ ਜੇਤਲੀ ਸਾਹਿਬ ਕਹਿ ਰਹੇ ਨੇਗੇ ਅਸੀਂ ਇੰਨਾ ਫਾਇਦਾ ਕਰ ਦਿੱਤਾ ਹੈਗਾ, ਉਹੀ ਮੁਲਾਜ਼ਮ ਇਹਨਾਂ ਨੇ ਕਿਹਾ ਵੀ ਪਹਿਲਾਂ ਮੁਲਾਜ਼ਮਾਂ ਦੇ ਨਾਲ ਅਸੀਂ ਸਾਰੀ ਗੱਲਬਾਤ ਕੀਤੀ ਹੈ। ਮੈਂ ਇਹ ਕਹਿੰਦਾ ਹੈ ਵੀ ਜਿਹੜੀਆਂ ਚੀਜ਼ਾਂ ਹੁਣ ਸਟ੍ਰਾਈਕ ਵੱਲ ਨੂੰ ਚੱਲੇ ਨੇ, ਜੇ ਇਹਨਾਂ ਮੁਲਾਜ਼ਮ ਜਥੇਬੰਦੀਆਂ ਦੇ ਨਾਲ, ਮੁਲਾਜ਼ਮ ਜਥੇਬੰਦੀਆਂ ਦੇ ਵਿੱਚ ਵੀ ਸਮੱਸਿਆ ਹੈਗੀ ਹੈ ਕਿ ਉਹ ਸਾਰੀਆਂ ਜਿੰਨੀਆਂ ਰਾਜਸੀ ਪਾਰਟੀਆਂ ਨੇ ਉਹਨਾਂ ਦੇ ਵੱਖਰੇ ਵੱਖਰੇ ਧੜੇ ਨੇ, ਉਹਨਾਂ ਦੇ ਵਿੱਚ ਵੀ ਕਿਤੇ ਇਕਾਗਰਤਾ ਨਹੀਂ ਹੈਗੀ। ਜੇ ਉਹਨਾਂ ਦੇ ਵਿੱਚ ਇਕਾਗਰਤਾ ਦੀ ਮੁੱਦੇ ਇੱਕ ਨੇ ਫਿਰ ਉਹਨਾਂ ਦੇ ਵੱਖਰੇ ਵੱਖਰੇ ਪਲੇਟਫਾਰਮ ਕਿਉਂ? ਜਦੋਂ ਤੁਸੀਂ ਆਪ ਦੇ ਉਸ ਮੁੱਦੇ ਦੀ ਗੱਲ ਕਰਨੀ ਹੈ, ਉਸ ਮੁੱਦੇ 'ਤੇ ਲੜਨਾ ਹੈ, ਫਿਰ ਤੁਹਾਨੂੰ ਸਾਂਝੇ ਪਲੇਟਫਾਰਮ 'ਤੇ ਲੜਨਾ ਚਾਹੀਦਾ। ਸਾਂਝੇ ਪਲੇਟਫਾਰਮ ਦੇ ਵਿੱਚ ਫਿਰ ਸਾਡੀ ਕੁਰਸੀਬਾਜ਼ੀ ਆ ਜਾਂਦੀ ਹੈ ਕਿ ਇਹ ਫਲਾਣਾ ਹੈਗਾ, ਇਹ ਇਸ ਜਥੇਬੰਦੀ ਨਾਲ ਸੰਬੰਧਿਤ ਹੈ। ਮੇਰੇ ਕਹਿਣ ਦਾ ਮਤਲਬ ਵੀ ਜਦੋਂ
ਹੁਣ ਇਹ ਸਟ੍ਰਾਈਕ ਤੇ ਚੱਲੇ ਨੇ ਕਿੰਨਾ ਸਮਾਂ ਦਿੱਤਾ ਗਿਆ ਸੀ ਜਿਹੜੀ ਇਹ ਪੇ ਕਮਿਸ਼ਨ ਨੇ ਰਿਪੋਰਟ ਪੇਸ਼ ਕੀਤੀ ਹੈ ਹੁਣ ਤੱਕ ਦਾ ਸਮਾਂ ਸੀ ਇਸ ਸਮੇਂ ਦੇ ਦੌਰਾਨ ਮੁਲਾਜ਼ਮ ਜਥੇਬੰਦੀਆਂ ਨੂੰ ਵੀ ਬੁਲਾਇਆ ਜਾਂਦਾ ਵੀ ਤੁਹਾਡੀਆਂ ਸਮੱਸਿਆਵਾਂ ਕੀ ਨੇ ਜੇ ਤੁਸੀਂ ਉਸ ਤੋਂ ਵੱਧ ਦਿੱਤਾ ਤਾਂ ਉਹਨਾਂ ਨੂੰ ਕਰਮਿਸ ਕਰਾਇਆ ਜਾਂਦਾ ਵੀ ਇਸ ਤਰੀਕੇ ਦੇ ਨਾਲ ਤੁਹਾਨੂੰ ਅਸੀਂ ਲੋਕਾਂ ਤੋਂ ਵੱਧ ਦਿੱਤਾ ਤੁਸੀਂ ਉਹਨਾਂ ਲੋਕਾਂ ਵੱਲ ਵੀ ਝਾਕੋ ਜਿਨ੍ਹਾਂ ਬੰਦਿਆਂ ਨੂੰ ਦੋ ਟਾਈਮ ਦੀ ਰੋਟੀ ਨਹੀਂ ਮਿਲਦੀ ਕਈ ਵਾਰ ਤਾਂ ਹਫ਼ਤੇ ਹਫ਼ਤੇ ਬਾਅਦ ਰੋਟੀ ਨਸੀਬ ਹੁੰਦੀ ਆ ਤੁਸੀਂ ਫਿਰ ਵੀ ਸਮਝੋ ਵੀ ਤੁਸੀਂ ਸਮਾਜ ਦੇ ਵਿੱਚ ਕੁਝ ਹਿੱਸਾ ਉੱਪਰ ਆਏ ਹੋਏ ਹੋ ਜੀ ਦੇਸ਼ ਦੇ ਜਿਹੜੇ ਜੇਤਲੀ ਸਾਹਿਬ ਨੇ ਉਹਨਾਂ ਨੂੰ ਕਿਸੇ ਇੱਕ ਵਰਗ ਨਾਲ ਨਹੀਂ ਉਹਨਾਂ ਨੂੰ ਸਾਰੇ ਵਰਗਾਂ ਦਾ ਖਿਆਲ ਰੱਖ ਕੇ ਅੱਗੇ ਆਉਣਾ ਚਾਹੀਦਾ ਹੈ ਜਦੋਂ ਤੱਕ ਅਸੀਂ ਸਾਰੇ ਵਰਗਾਂ ਦਾ ਖਿਆਲ ਨਹੀਂ ਰੱਖਾਂਗੇ ਤਾਂ ਲੋਕਾਂ ਦੇ ਵਿੱਚ ਜਿਹੜੀ ਨਿਰਾਸ਼ਤਾ ਹੈ ਉਹ ਨਿਰਾਸ਼ਤਾ ਜਿਹੜੀ ਹੈ ਫਿਰ ਸਰਕਾਰ ਦੇ ਪੁੱਠੇ ਪਾਸੇ ਵੱਲੋਂ ਤੁਰਦੀ ਬਿਲਕੁਲ ਜਿਸ ਤਰ੍ਹਾਂ ਦਾਅਵਾ ਕਰਦੀ ਹੈ ਸਰਕਾਰ ਕਿ ਬਾਬੂਆਂ ਦੀ ਜੇਬ 'ਚ ਦਮੜੇ ਆਉਣਗੇ ਹੁਣ ਸੈਂਟਰ ਸਰਕਾਰ ਦੇ ਜਿਹੜੇ ਬਾਬੂ ਕਿੰਨੇ ਨੇ 47 ਲੱਖ ਮੁਲਾਜ਼ਮ ਨੇ ਜਿਹੜੇ ਜੌਬ 'ਚ ਨੇ ਅਤੇ 53 ਲੱਖ ਪੈਨਸ਼ਨਰ ਨੇ ਇਹਦੇ ਵਿੱਚੋਂ ਸਭ ਤੋਂ ਜ਼ਿਆਦਾ ਫਾਇਦਾ ਫੌਜੀਆਂ ਨੂੰ ਹੋਣਾ ਸੁਰੱਖਿਆ ਜਵਾਨਾਂ ਨੂੰ ਹੋਣਾ ਜੋ ਇਹ ਭੱਤੇ ਵਧਾਏ ਗਏ ਨੇ ਮਾਫ ਕਰਨਾ ਭੱਤੇ ਤਾਂ 56 ਦੇ ਵਿੱਚੋਂ ਕੱਟ ਕੇ 17 ਕਰ ਦਿੱਤੇ ਗਏ ਜਿਹੜੇ ਭੱਤੇ ਨੇ ਉਹ ਕੱਟ ਦਿੱਤੇ ਤਨਖਾਹਾਂ ਦੇ ਵਿੱਚ ਜਿਹੜਾ 7ਵੇਂ ਤਨਖਾਹ ਕਮਿਸ਼ਨ ਦੇ ਵਿੱਚ 102 ਲੱਖ ਕਰੋੜ ਦਾ ਵਾਧਾ ਕੀਤਾ ਦੱਸਿਆ ਜਾ ਰਿਹਾ 5ਵੇਂ ਤਨਖਾਹ ਕਮਿਸ਼ਨ 'ਚ ਢਿੱਲੋਂ ਸਾਹਿਬ ਇਹ 17 ਹਜ਼ਾਰ ਕਰੋੜ ਸੀਗਾ 6ਵੇਂ ਤਨਖਾਹ ਕਮਿਸ਼ਨ ਦੇ ਵਿੱਚ ਇਹ 47 ਹਜ਼ਾਰ ਕਰੋੜ ਸੀ ਦਾਅਵਾ ਕਰ ਰਹੀ ਹੈ ਸਰਕਾਰ ਕਿ ਅਸੀਂ ਇਹਨਾਂ ਨਾਲੋਂ ਦੁੱਗਣਾ ਵਧਾ ਦਿੱਤਾ ਪਰ ਇਸ ਦੇ ਵਿੱਚ ਜਿਹੜਾ ਗੱਲ ਦੇਖਣ ਨੂੰ ਮਿਲ ਰਹੀ ਹੈ ਕਿ ਬਾਬੂਆਂ ਦੀ ਜੇਬ 'ਚ ਆਖੇ ਪੈਸਾ ਆਏਗਾ ਹੁਣ ਬਾਬੂ ਕਿੰਨੇ ਨੇ 53 ਲੱਖ ਜਿਹੜੇ ਨੇ ਅਰੋੜਾ ਸਾਹਿਬ ਪੈਨਸ਼ਨਰ ਹੋ ਗਏ 47 ਲੱਖ ਸੈਂਟਰ ਸਰਕਾਰ ਦੇ ਇੰਪਲਾਈਜ਼ ਹੋ ਗਏ ਤਕਰੀਬਨ 1 ਕਰੋੜ ਬੱਸੋਂ ਬਣਦੀ ਹੈ ਬਾਕੀ ਜਿਹੜੀ 120 ਕਰੋੜ ਬੱਸੋਂ ਹੈ ਉਹਦਾ ਕੀ ਹਾਲ ਹੀ ਲੈ ਵੈਸੇ ਤਾਂ ਇੱਕ ਮਹਾਜਨ ਢਿੱਲੋਂ ਸਾਹਿਬ ਕਹਿੰਦੇ ਹੁੰਦੇ ਆ ਆਪਾਂ ਕਲਚਰ ਦੇ ਵਿਦਿਆਰਥੀ ਹਾਂ ਮਹਾਜਨ ਬੰਦਾ ਆਪਣੇ ਲਈ ਪੈਸੇ ਨਹੀਂ ਮੰਗਦਾ ਉਹ ਕਹਿੰਦਾ ਰੱਬਾ ਤੂੰ ਜੱਟ ਨੂੰ ਦੇ ਦੇ ਉਹਦੇ ਤੋਂ ਕਢਾਉਣਾ ਮੈਨੂੰ ਆਉਂਦਾ ਅਰੋੜਾ ਸਾਹਿਬ ਤੁਸੀਂ ਵਪਾਰ ਵਰਗ ਨਾਲ ਜੁੜੇ ਹੋ ਕੀ ਲੱਗਦਾ ਕਿ ਜਿਹੜਾ ਇਹ ਤਨਖਾਹ ਪੇਸ਼ਾ ਲੋਕਾਂ ਦੇ ਕੋਲ ਪੈਸਾ ਆ ਰਿਹਾ ਤਨਖਾਹਾਂ ਦੇ ਵਿੱਚ ਜਿਸ ਤਰ੍ਹਾਂ ਸਰਕਾਰ ਦਾਅਵਾ ਕਰਦੀ ਹੈ ਕਿ 23% ਅਸੀਂ ਜਿਹੜੇ ਉਹਨਾਂ ਦੇ ਬੈਨੀਫਿਟ ਵਧਾ ਦਿੱਤੇ ਨੇ ਤਨਖਾਹਾਂ ਵਧਾ ਦਿੱਤੀਆਂ ਨੇ IAS ਲੌਬੀ ਦੀ ਜਿਹੜੀ ਅਫਸਰਾਂ ਦੀ ਤਨਖਾਹ ਹੈ ਉਹ 2.5 ਲੱਖ ਦੇ ਕਰੀਬ ਹੋ ਗਈ ਹੈ ਵਿਧਾਨਕਾਰਾਂ ਤੋਂ ਵੱਧ ਗਈ ਹੈ MPs ਤੋਂ ਵੱਧ ਗਈ ਹੈ ਕੀ ਲੱਗਦਾ ਕਿ ਇਸ ਦੇ ਨਾਲ ਥੋੜ੍ਹਾ ਪਾਰਟੀ ਪੱਧਰ ਤੋਂ ਵੈਸੇ ਤਾਂ ਤੁਸੀਂ ਆਪਣੀ ਪਾਰਟੀ ਦੀ ਨੁਮਾਇੰਦਗੀ ਕਰਨੀ ਹੋਏ ਓਬਵੀਅਸਲੀ ਹੁੰਦਾ ਹੀ ਹੈ ਵਫਾਦਾਰੀ ਪਾਰਟੀ ਨਾਲ ਕੀ ਇਹ ਜਿਹੜਾ ਮੁਲਾਜ਼ਮਾਂ ਨੂੰ ਤਨਖਾਹਾਂ ਵਧਾਈਆਂ ਗਈਆਂ ਨੇ ਇਹ ਪੈਸਾ ਦੁਕਾਨਦਾਰਾਂ ਦੇ ਕੋਲ ਆਏਗਾ ਜਾਂ ਮਾਰਕੀਟ ਦੇ ਵਿੱਚ ਸਰਗਰਮੀ ਲਿਆਏਗਾ ਜੀ ਅਰੋੜਾ ਸਾਹਿਬ ਦੇਖੋ ਜੀ ਅੱਜ ਤੋਂ 15 ਸਾਲ ਪਹਿਲਾਂ ਜੀ ਅਟਲ ਬਿਹਾਰੀ ਵਾਜਪੇਈ ਸਾਹਿਬ ਨੇ ਇੱਕ ਨਾਅਰਾ ਦਿੱਤਾ ਸੀ ਇੰਡੀਆ ਇਜ਼ ਸ਼ਾਈਨਿੰਗ ਇੰਡੀਆ ਜੀ ਅੱਜ 15 ਸਾਲ ਬਾਅਦ ਵੀ ਸਾਨੂੰ ਸ਼ਾਈਨਿੰਗ ਇੰਡੀਆ ਕਿਹੜੇ ਵੀ ਨਜ਼ਰ ਨਹੀਂ ਆ ਰਿਹਾ ਜੀ ਫਿਰ ਮੋਦੀ ਸਾਹਿਬ ਆਏ ਉਹਨਾਂ ਨੇ ਆਪਣੀ ਸਰਕਾਰ ਬਣਾਉਣੇ ਉਸੇ ਨਾਅਰਾ ਦਿੱਤਾ ਜੀ ਅੱਛੇ ਦਿਨ ਆਉਣੇ ਵਾਲੇ ਹੈ ਜੀ ਅੱਜ ਪਬਲਿਕ ਇਹ ਕਹਿ ਰਹੀ ਹੈ ਜੀ ਅੱਛੇ ਦਿਨ ਆਉਣੇ ਵਾਲੇ ਹੈ ਸਾਡਾ ਤਾਂ ਪੇਸ਼ੈਂਸ ਟੁੱਟ ਗਿਆ 2 ਸਾਲ ਹੋ ਗਏ ਸਾਡੇ 2 ਸਾਲ ਪਹਿਲਾਂ ਵਾਲੇ ਦਿਨ ਹੀ ਸਾਨੂੰ ਵਾਪਸ ਕਰ ਦਿਓ ਜੀ ਜਿਹੜੇ ਮਾੜੇ ਦਿਨ ਸੀ ਉਹੀ ਵਾਪਸ ਕਰ ਦਿਓ ਸਾਨੂੰ ਤੁਹਾਡੇ ਦਿੱਤੇ ਹੋਏ ਅੱਛੇ ਦਿਨ ਨਹੀਂ ਚਾਹੀਦੇ ਨੇ ਜੀ ਜਿੱਥੇ ਤੱਕ ਮਤਲਬ ਪੈਸੇ ਦਾ ਸਰਕਲ ਘੁੰਮੇ ਜਿੱਥੇ ਤੱਕ ਪੈਸੇ ਦੀ ਸਰਕਲ ਦੀ ਗੱਲ ਹੈ ਅਗਰ ਤੁਸੀਂ ਪਰਸੈਂਟੇਜ ਨਿਕਾਲੋਗੇ ਹਿੰਦੁਸਤਾਨ ਦੀ ਪੋਪੂਲੇਸ਼ਨ 130 ਕਰੋੜ ਜੀ 130 ਕਰੋੜ ਜਾਂ 140 ਕਰੋੜ ਦੇ ਨੇੜੇ ਤੇੜੇ ਹੈ ਤੁਸੀਂ ਆਪ ਕਹਿ ਰਹੇ ਹੋ ਟੋਟਲ 42 ਲੱਖ ਅਤੇ 53 ਲੱਖ ਜੀ ਇਤਨੇ ਲੋਕਾਂ ਨੂੰ ਟੋਟਲ ਬੈਨੀਫਿਟ ਹੋਏਗਾ ਇਸ ਤਰ੍ਹਾਂ ਜੀ ਦੈਟ ਇਜ਼ ਟੋਟਲ ਲੈੱਸ ਦੈਨ 1% ਆਫ ਦਾ ਟੋਟਲ ਪੋਪੂਲੇਸ਼ਨ ਜੀ ਤੁਸੀਂ ਲੈੱਸ ਦੈਨ 1% ਆਫ ਟੋਟਲ ਪੋਪੂਲੇਸ਼ਨ ਨੂੰ 10,000 ਰੁਪਏ ਮਹੀਨਾ ਫਾਲਤੂ ਦੇ ਰਹੇ ਹੋ ਉਹ 10,000 ਰੁਪਏ ਮਹੀਨੇ ਫਾਲਤੂ ਜੋ ਉਹਨੂੰ ਮਿਲੇਗਾ ਅੱਜ ਦੀ ਰੇਟ 'ਚ ਪਹਿਲਾਂ ਤਾਂ ਹਰ ਇੱਕ ਬੰਦਾ ਕਰਜ਼ਾਈ ਹੋਇਆ ਪਿਆ ਹੋਇਆ ਉਹ ਸਭ ਤੋਂ ਪਹਿਲਾਂ ਤਾਂ ਆਪਣੇ ਕਰਜ਼ੇ ਨੇ ਨਿਬੇੜੇਗਾ ਮੈਨੂੰ ਸਾਨੂੰ ਕੋਈ ਵੀ ਉਮੀਦ ਨਹੀਂ ਹੈ ਇਸ ਸਰਕਾਰ ਤੋਂ ਕਿ ਇਸ ਦੇ ਨਾਲ ਕੋਈ ਹਿੰਦੁਸਤਾਨ ਦੀ ਇਕਨੋਮੀ 'ਚ ਕੋਈ ਬਹੁਤ ਕੰਸਿਡਰੇਬਲ ਫਰਕ ਪਏਗਾ ਇੱਕ ਆਮ ਬੰਦਾ ਜਿਹੜੀ ਪਰੇਸ਼ਾਨੀ ਦੇ ਨਾਲ ਜੂਝਦਾ ਪਿਆ ਅੱਜ ਕਿਸਾਨ ਲਗਾਤਾਰ ਸੁਸਾਈਡ ਕਰ ਰਹੇ ਨੇ ਜੀ ਕਰਜ਼ਾਈ ਹੋਏ ਜਾ ਰਹੇ ਨੇ ਮੋਦੀ ਸਾਹਿਬ ਨੇ ਇੱਕ ਸਟੇਟਮੈਂਟ ਦਿੱਤਾ ਸੀ ਜੀ ਕਿ ਅਸੀਂ ਹਿੰਦੁਸਤਾਨ ਦੇ ਇੱਕ ਇੱਕ ਬੰਦੇ ਨੂੰ ਸੱਛਮ ਇਸ ਕਦਰ ਸੱਛਮ ਬਣਾਵਾਂਗੇ ਕਿ ਉਹ ਆਪਣੇ ਪੈਰ 'ਤੇ ਖੜ੍ਹੇ ਹੋ ਕੇ ਇੱਕ ਆਪਣਾ ਬਿਜ਼ਨਸ ਸ਼ੁਰੂ ਕਰ ਸਕੇ ਸਟਾਰਟਅਪ ਇੰਡੀਆ ਮੇਕ ਇਨ ਇੰਡੀਆ ਸਟੈਂਡ ਅਪ ਇੰਡੀਆ ਤਮਾਮ ਤਰੀਕੇ ਦੀ ਇਹਨਾਂ ਦੀ ਜੁਮਲੇਬਾਜ਼ੀ ਸੀ ਉਸ ਤੋਂ ਬਾਅਦ ਜੀ ਆਂਕੜੇਬਾਜ਼ੀ ਜਿਵੇਂ ਤੁਸੀਂ ਕਹਿ ਰਹੇ ਹੋ ਇਹ ਆਂਕੜੇਬਾਜ਼ੀ ਔਰ ਜੁਮਲੇਬਾਜ਼ੀ 'ਚ ਮਾਹਿਰ ਸਰਕਾਰ ਹੈ ਅੱਜ ਇਹਨਾਂ ਇਹ ਕਹਿੰਦੇ ਨੇ ਨੌਜਵਾਨਾਂ ਨੂੰ ਕਹਿੰਦੇ ਨੇ ਜੇ ਤੁਸੀਂ 10 ਲੱਖ ਰੁਪਏ ਤੱਕ ਦਾ ਲੋਨ ਲੈ ਲਓ 20 ਲੱਖ ਦਾ ਲੋਨ ਲੈ ਲਓ ਸਟਾਰਟਅਪ ਇੰਡੀਆ ਸਟੈਂਡ ਅਪ ਇੰਡੀਆ ਵਿੱਚ ਤੁਸੀਂ ਪਾਰਟੀਸੀਪੇਟ ਕਰੋ ਅੱਜ ਇੱਕ ਨੌਜਵਾਨ ਅਗਰ 10 ਲੱਖ 20 ਲੱਖ ਰੁਪਏ ਦਾ ਲੋਨ ਲੈਂਦਾ ਉਸ ਨੂੰ ਗਾਈਡ ਕੌਣ ਕਰੇਗਾ ਵੀ ਤੂੰ ਕਿਹੜਾ ਬਿਜ਼ਨਸ ਕਰ ਕਿ ਤੇਰਾ 10 ਲੱਖ 20 ਲੱਖ ਦਾ ਜਿਹੜਾ ਲੋਨ ਹੈ ਇਹ ਸੇਫ ਰਹੇਗਾ ਜੀ 10 ਲੱਖ 20 ਲੱਖ ਰੁਪਏ ਦਾ ਉਹ ਲੋਨ ਲੈ ਕੇ ਵਿਚਾਰਾ ਕਰਜ਼ਾਈ ਹੋ ਜਾਏਗਾ ਕੱਲ੍ਹ ਨੂੰ ਬਿਜ਼ਨਸ ਕਰੇਗਾ ਬਿਜ਼ਨਸ ਵੀ ਫਲੋਪ ਜਾਂਦਾ
ਅੱਜ ਜਿਹੜੇ ਪ੍ਰੈਜ਼ੈਂਟ ਬਿਜ਼ਨਸਮੈਨ ਉਹ ਤੇ ਔਖੇ ਪਏ ਹੋਏ ਨੇ ਨਵੇਂ ਬਿਜ਼ਨਸਮੈਨ ਨੂੰ ਸਟਾਰਟਅਪ ਔਰ ਸਟੈਂਡ ਅਪ ਇੰਡੀਆ 'ਚ ਲੈ ਕੇ ਆਉਣਾ ਚਾਹੁੰਦੇ ਨੇ 20-20 ਲੱਖ ਦਾ ਕਰਜ਼ਾ ਦੇਣਾ ਚਾਹੁੰਦੇ ਨੇ ਉੱਥੇ ਵਿਚਾਰੇ ਆਪਣਾ ਘਰ ਦੁਆਰ ਵੇਚ ਕੇ ਉਹ 20 ਲੱਖ ਰੁਪਏ ਵੀ ਕਰਜ਼ਾ ਹੀ ਹੋ ਜਾਏਗਾ ਕੱਲ੍ਹ ਫਿਰ ਉਹੀ ਗੱਲਾਂ ਸ਼ੁਰੂ ਹੋ ਜਾਣਗੀਆਂ ਜਿਵੇਂ ਅੱਜ ਕਿਸਾਨ ਸੁਸਾਈਡ ਕਰ ਰਹੇ ਨੇ ਨੌਜਵਾਨ ਵੀ ਸੁਸਾਈਡ ਕਰਨਗੇ ਜੇ ਮੈਂ ਤਾਂ 20 ਲੱਖ ਰੁਪਏ ਮੋਦੀ ਸਾਹਿਬ ਦੇ ਕਹਿਣੇ 'ਤੇ ਲਿੱਤਾ ਸੀ ਸਾਡਾ ਬਿਜ਼ਨਸ ਚੱਲਿਆ ਨਹੀਂ ਦੇਖੋ ਜੀ ਅਸੀਂ ਇੱਕੋ ਗੱਲ ਕਹਿੰਦੇ ਹਾਂ ਤਨਖਾਹ ਵਿੱਚ ਅਸੀਂ ਵਾਧਾ ਕੀਤਾ ਅਸੀਂ ਮੋਦੀ ਸਰਕਾਰ ਕੋਲ ਕੇਂਦਰ ਸਰਕਾਰ ਕੋਲ ਟੋਟਲ 23 ਬਿੱਲ ਭੇਜੇ ਸੀ ਜੀ 14 ਇਸ ਵਾਰ ਵੀ ਰੱਦ ਕਰ ਦਿੱਤੇ ਉਹ ਤਾਂ ਤੱਕ ਨਹੀਂ ਟੋਟਲ 23 ਬਿੱਲ ਹੁਣ ਤੱਕ ਭੇਜੇ ਨੇ ਜੀ 23 ਬਿੱਲ ਵਿੱਚ 4 ਬਿੱਲ ਮਨੀ ਬਿੱਲ ਸੀ ਜੀ ਮਨੀ ਬਿੱਲ ਕਿਸੇ ਵੀ ਗਵਰਨਮੈਂਟ ਵਾਸਤੇ ਮੈਂਡੇਟਰੀ ਹੁੰਦਾ ਉਹਨੂੰ ਵਾਪਸ ਨਹੀਂ ਕਰ ਸਕਦੀ ਜੀ ਉਹਨਾਂ ਨੇ ਉਹ 4 ਬਿੱਲ ਐਕਸੈਪਟ ਕਰ ਲਿੱਤੇ ਉਹਨਾਂ ਦੇ ਕੋਲ 19 ਬਿੱਲ ਪੈਂਡਿੰਗ ਪਏ ਹੋਏ ਸੀ ਜਿਹਦੇ ਵਿੱਚ ਕਾਫੀ ਬਿੱਲ ਜਨਹਿਤ ਦੇ ਮੁੱਦੇ ਸਿੱਧੇ ਸੀ ਐਜੂਕੇਸ਼ਨ ਨੂੰ ਇੰਪਰੂਵਮੈਂਟ ਕਰਨ ਵਾਸਤੇ ਸੀ ਹੈਲਥ ਕੇਅਰ ਨੂੰ ਇੰਪਰੂਵਮੈਂਟ ਕਰਨ ਵਾਸਤੇ ਸੀ ਉਸੇ ਦੇ ਵਿੱਚ ਸੈਲਰੀ ਇਨਕਰੀਜ ਕਰਨ ਦਾ ਇੱਕ ਬਿੱਲ ਹੈ ਜੀ ਸਾਨੂੰ ਇਹ ਗੱਲ ਨਹੀਂ ਸਮਝ 'ਚ ਆਉਂਦਾ ਜੀ ਅੱਜ ਤੱਕ ਸੈਲਰੀ ਇਨਕਰੀਜ ਨਹੀਂ ਹੋਈ MLAs ਦੀ ਅਸੀਂ ਇੱਕ ਬਿੱਲ ਪ੍ਰਪੋਜ਼ ਕੀਤਾ ਜੀ ਕੇਂਦਰ ਸਰਕਾਰ ਨੇ ਉਹ ਬਿੱਲ ਵਾਪਸ ਕਰਤੇ ਅੱਜ ਤੱਕ ਕੇਂਦਰ ਸਰਕਾਰ ਨੇ ਉਹ ਬਿੱਲ ਐਕਸੈਪਟ ਹੀ ਨਹੀਂ ਕੀਤੇ ਲੇਕਿਨ ਇਹੀ ਕੇਂਦਰ ਸਰਕਾਰ ਦੇ ਤਮਾਮ MLA ਤਮਾਮ ਮੰਤਰੀ ਮੀਡੀਆ ਵਿੱਚ ਜਾ ਕੇ ਰੋਲਾ ਪਾ ਰਹੇ ਨੇ ਇੱਕ ਪਬਲਿਕ ਨੂੰ ਲਗਾਤਾਰ ਝੂਠ ਬੋਲ ਰਹੇ ਨੇ ਕਿ ਜੀ ਇਹਨਾਂ ਨੇ ਤਨਖਾਹਾਂ ਵਧਾ ਲਿੱਤੀਆਂ ਇਹ ਤਨਖਾਹਾਂ ਤਾਂ ਵਧਾਂਗੀਆਂ ਤੁਸੀਂ ਬਿੱਲ ਪਾਸ ਕਰੋਗੇ ਜੀ 8 ਮਹੀਨੇ ਤੱਕ ਤੁਸੀਂ ਅਜੇ ਤੁਹਾਡੇ ਬਿੱਲ ਨਹੀਂ ਵਧੇ ਆਈਏ ਸਾਡੀ ਸੈਲਰੀ ਸਾਡੇ MLAs ਨੂੰ ਸਾਡੇ ਮਿਨਿਸਟਰ ਨੂੰ ਪੁਰਾਣੀ ਸੈਲਰੀ ਮਿਲ ਰਹੀ ਹੈ ਬਦਨਾਮੀ ਬਿਨਾਂ ਵਜ੍ਹਾ ਕਰ ਬਦਨਾਮੀ ਬੇਵਜ੍ਹਾ ਕਰ ਰਹੇ ਨੇ ਇਹਨਾਂ ਦੇ ਕੋਲ ਕੋਈ ਮੁੱਦਾ ਨਹੀਂ ਹੈ ਅੱਜ ਦੀ ਡੇਟ ਵਿੱਚ ਪਬਲਿਕ ਨੂੰ ਇਹ ਸਿਰਫ ਮੂਰਖ ਬਣਾਉਣਾ ਚਾਹੁੰਦੇ ਨੇ ਇਹਨਾਂ ਇਹ ਇੱਕ ਤਰੀਕੇ ਨਾਲ ਪਬਲਿਕ ਦਾ ਜੋ ਫੋਕਸ ਹੈ ਜੋ ਪਬਲਿਕ ਦੀ ਆਪਣੀ ਜੋ ਡੇਲੀ ਦੀ ਰੂਟੀਨਸ ਹੈ ਪਬਲਿਕ ਪਰੇਸ਼ਾਨ ਚੱਲ ਰਹੀ ਹੈ ਤੁਸੀਂ ਕਿਹਾ ਜੀ ਦਾਲ ਦੇ ਰੇਟ ਹਰ ਦੀ ਜਗ੍ਹਾ ਅਰਹਰ ਮੋਦੀ ਹੋ ਗਿਆ ਅਰਹਰ ਦਾਲ ਦੇ ਰੇਟ 198 ਕਰੇ ਜਿਹੜੇ 40-50 ਰੁਪਏ 'ਚ ਮਿਲਦੀ ਸੀ ਅੱਜ 200 ਰੁਪਏ 'ਚ ਮਿਲ ਰਹੀ ਹੈ ਸਬਜ਼ੀਆਂ ਦੇ ਰੇਟ ਉੱਪਰ ਆਸਮਾਨ ਨੂੰ ਛੂਹ ਰਹੇ ਨੇ ਦੁੱਧ ਦੇ ਰੇਟ ਉੱਪਰ ਆਸਮਾਨ ਨੂੰ ਛੂਹ ਰਹੇ ਨੇ ਕਿਉਂ ਛੂਹ ਰਹੇ ਨੇ ਮੋਦੀ ਸਾਹਿਬ ਨੇ ਕਈ ਮੋਰਚੇ 'ਤੇ ਇਹਨਾਂ ਦੀ ਵਿਫਲਤਾ ਰਹੀ ਹੈ ਸਭ ਤੋਂ ਪਹਿਲੀ ਗੱਲ ਇਹਨਾਂ ਨੇ ਪੈਟਰੋਲ ਹੋਰ ਡੀਜ਼ਲ ਦੇ ਉੱਪਰ ਇਤਨਾ ਜ਼ਿਆਦਾ ਟੈਕਸ ਲਗਾ ਦਿੱਤਾ ਹੈ ਅੱਜ ਕਿਸਾਨ ਆਪਣੇ ਖੇਤ ਵਿੱਚ ਖੇਤੀ ਕਰਨ ਵਾਸਤੇ ਜਦ ਡੀਜ਼ਲ ਇੰਜਨ ਚਲਾਉਂਦਾ ਹੈ ਉਸਦੀ ਕੋਸਟ ਵੱਧ ਗਈ ਉਸ ਦੇ ਬਾਅਦ ਜਦ ਸਬਜ਼ੀਆਂ ਔਰ ਦਾਲਾਂ ਦਾ ਜਿਹੜਾ ਟਰਾਂਸਪੋਰਟੇਸ਼ਨ ਜਾਂਦਾ ਹੈ ਟਰਾਂਸਪੋਰਟਰਸ ਨੇ ਆਪਣੇ ਪ੍ਰਾਈਸ ਟਰਾਂਸਪੋਰਟੇਸ਼ਨ ਵੱਧ ਗਈ ਜੀ ਢਿੱਲੋਂ ਸਾਹਿਬ ਤੁਸੀਂ ਕੁਝ ਕਹਿਣਾ ਚਾਹੁੰਦੇ ਮੈਂ ਇਹ ਗੱਲ ਕਹਿਣਾ ਚਾਹੁੰਦਾ ਜਿਹੜੀ ਗੱਲ ਤੁਸੀਂ ਇਹਨਾਂ ਦੇ ਤਨਖਾਹ ਵਧਾਉਣ ਵਾਲੇ ਬਿੱਲ ਦੀ ਕੀਤੀ ਉਹਦੇ ਨਾਲ 200% ਸਹਿਮਤ ਹੈ ਜੀ ਕਾਰਨ ਇਹ ਹੈ ਕਿ ਜਦੋਂ ਕੋਈ MLA ਕੋਈ ਚੇਅਰਮੈਨ ਜਾਂ ਕੋਈ ਸਰਪੰਚ ਪੰਚ ਤੱਕ ਵੀ ਮੈਂ ਤਾਂ ਇਹ ਸਮਝਦਾ ਵੀ ਮਾਰਕੀਟ ਨੂੰ ਦੇਖ ਕੇ ਵੀ ਉਹਦੇ ਖਰਚੇ ਕਿੰਨੇ ਹੋ ਸਕਦੇ ਨੇ ਜਦੋਂ ਤੱਕ ਤੁਸੀਂ ਉਹਨੂੰ ਉਸ ਲੈਵਲ ਤੱਕ ਦਾ ਭੱਤਾ ਉਸ ਲੈਵਲ ਤੱਕ ਦੀ ਤਨਖਾਹ ਨਹੀਂ ਦਿਓਗੇ ਤੁਸੀਂ ਉਸ ਤੋਂ ਇਮਾਨਦਾਰੀ ਨਹੀਂ ਲੱਭ ਸਕਦੇ ਜੇ ਇੱਕ ਪੰਚ ਸਰਪੰਚ ਆ ਲੰਬੜਦਾਰ ਨੇ ਲੰਬੜਦਾਰਾਂ ਨੂੰ 1000 ਰੁਪਇਆ ਹੁਣ ਕੀਤਾ ਹੈਗਾ ਸਾਰਾ ਦਿਨ ਲੰਬੜਦਾਰ ਇੱਥੇ ਤੁਰਿਆ ਫਿਰਦਾ ਫਿਰ ਪਤਾ ਹੀ ਹੈ ਵੀ ਰਜਿਸਟਰੀਆਂ ਦੇ ਪਿੱਛੇ ਲੰਬੜਦਾਰ ਨੂੰ 100 ਰੁਪਇਆ ਦੇਣਾ ਪੈਣਾ ਜਾਂ 200 ਰੁਪਇਆ ਦੇਣਾ ਪੈਣਾ ਜਾਂ 500 ਰੁਪਇਆ ਦੇਣਾ ਪੈਣਾ ਉਹ ਕਿਉਂ ਦੇਣਾ ਪੈਣਾ ਜੇ ਉਹ ਲੰਬੜਦਾਰ ਨੂੰ ਉਹਦੀ ਲੰਬੜਦਾਰੀ ਜਿਹੜੀ 24 ਘੰਟੇ ਕਰਦਾ ਉਹਦਾ ਵਾਜਬ ਪੱਤਾ ਮਿਲ ਜੇ ਵਾਜਬ ਤਨਖਾਹ ਮਿਲ ਜੇ ਇਹੀ ਗੱਲ ਜਿੰਨੇ ਵੀ ਚੁਣੇ ਹੋਏ ਨੁਮਾਇੰਦੇ ਨੇ ਭਾਵੇਂ ਚੇਅਰਮੈਨ ਲੱਗੋ ਜੀ ਬਾਕੀ ਸਰਕਾਰਾਂ ਉਹ ਜਾਂਦ ਕੇ ਬਣਦੇ ਨੇ ਕਿ ਆਪਣਾ ਨਾ ਕਿ ਕੋਈ ਹੋਰ ਉਹਦੇ ਜਦੋਂ ਤੱਕ ਉਹ ਨੁਮਾਇੰਦਿਆਂ ਨੂੰ ਦੂਜਿਆਂ ਦੇ ਮੁਕਾਬਲੇ ਜਿਵੇਂ ਤੁਸੀਂ ਹੁਣੀ ਗੱਲ ਕੀਤੀ ਸੀ ਕਿ IAS ਨੇ 3 ਲੱਖ ਜਾਂ 3.5 ਲੱਖ ਰੁਪਇਆ ਆਪਦੀ ਤਨਖਾਹ ਕਰ ਲਈ ਜੇ IAS ਨੇ 3.5-3 ਦੇ ਚੁਣੇ ਹੋਏ ਜਨਤਾ ਦੇ ਚੁਣੇ ਹੋਏ ਨੁਮਾਇੰਦਿਆਂ ਨੂੰ ਕਿਉਂ ਨਾ ਮਿਲੇ ਮਿਲਣੀ ਚਾਹੀਦੀ ਦੇਖੋ ਜੀ ਬਾਕੀ ਸਰਕਾਰਾਂ ਵਿੱਚ ਉਹ ਸੈਲਰੀ ਨਹੀਂ ਵਧਾਉਂਦੇ ਉਹਨਾਂ ਨੂੰ ਪਤਾ ਉਹਨਾਂ ਦੀ ਦੂਜੇ ਪਾਸੋਂ ਕਮਾਈ ਹੈ ਉਹਨਾਂ ਨੇ ਖੁੱਲ੍ਹੇਆਮ ਉਹਨੇ MLA ਮਿਨਿਸਟਰ ਨੂੰ ਛੱਡਿਆ ਹੋਇਆ ਕੋਈ ਕੰਟਰੋਲ ਨਹੀਂ ਹੈ ਕੋਈ ਲਗਾਮ ਨਹੀਂ ਹੈ ਦੂਜੇ ਪਾਸੋਂ ਉਹਨਾਂ ਦੀ ਇਨਕਮ ਆ ਰਹੀ ਹੈ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਪਹਿਲੇ ਦਿਨ ਤੋਂ ਲੈ ਕੇ ਇਸ ਚੀਜ਼ ਨੂੰ ਲੈ ਕੇ ਬਿਲਕੁਲ ਜੀ ਪਰ ਉਹ ਮਤਲਬ ਤਨਖਾਹ ਵਾਲੀ ਨਹੀਂ ਬਦਨਾਮੀ ਬਿਨਾਂ ਵਜ੍ਹਾ ਪੈ ਗਈ ਬਿਲਕੁਲ ਦੂਸਰਾ ਜਿਹੜਾ ਮੁੱਦਾ ਢਿੱਲੋਂ ਸਾਹਿਬ ਇਹਨਾਂ ਨੇ ਜਿਹੜਾ ਇੱਕ ਨਵਾਂ ਬਿੱਲ ਲਿਆਂਦਾ ਦੁਕਾਨਦਾਰੀ 'ਤੇ ਕਹਿ ਲਈਏ ਸ਼ੋਪਸ ਐਕਟ ਦੇ ਅਧੀਨ ਕਿ ਜਿਹੜੇ ਸ਼ੋਪਿੰਗ ਮਾਲਸ ਨੇ ਪਲਾਜ਼ਾ ਨੇ ਸਿਨੇਮਾ ਘਰ ਨੇ ਇਹ 24 ਘੰਟੇ ਦੇਸ਼ ਭਰ ਦੇ ਵਿੱਚ ਖੁੱਲ੍ਹੇ ਰਹਿਣਗੇ ਵਿਦੇਸ਼ਾਂ ਦੀ ਤਰਜ਼ 'ਤੇ ਤਾਂ ਜੋ ਜਿਹੜਾ ਸੁਨਾਮ ਵੀ ਸਿੰਘਾਪੁਰ ਬਣੇ ਮਤਲਬ ਇਹ ਜਿਹੜੇ ਸਾਡੇ ਸ਼ਹਿਰ ਨੇ ਦਿੱਲੀ ਵੀ ਦੁਬਈ ਬਣੇ ਇਹ ਕੀ ਸਾਡੇ ਬਿਜ਼ਨਸ ਨੂੰ ਜਿਸ ਤਰ੍ਹਾਂ ਇਹ ਕਿਹਾ ਗਿਆ ਕਿ 24 ਘੰਟੇ ਸ਼ੋਪਿੰਗ ਮਾਲਸ ਨੇ ਜਿਹੜੀ ਕੰਫੈਡਰੇਸ਼ਨ ਆਫ ਟ੍ਰੇਡਿੰਗ ਹੈ ਦੁਕਾਨਦਾਰਾਂ ਦੀ ਵੱਡੀ ਸੰਸਥਾ ਹੈ ਉਹਨਾਂ ਨੇ ਕਈ ਯੂਜ਼ਰ ਕੀਤੇ ਨੇ ਕਿ ਇਹ ਜਿਹੜਾ ਕਰਨਾ ਸੀਗਾ 24 ਘੰਟੇ ਸ਼ੋਪ ਖੋਲ੍ਹਣ ਦਾ
कानून एक अधिकार कि 24 घंटे अगे लेबर डे हुंदा सी एतवार नूं तुसीं काम नहीं सी लै सकदे वर्कर तो वो सारा कुछ खत्म हो गया कि 24 घंटे शॉप्स खोलो कारोबार करो। इन्हां दा कहना कि इस दे नाल देश दे विच जिहड़ी क्रांति आएगी की क्रांति आएगी इस नाल नहीं मैं इस गल दे नाल असहमत हां। इन्हां नूं करन तो पहला उस दे जिहड़े नफे नुकसान ने उन्हां बारे विचार मुश्किल है दिन की सिक्योरिटी तो साढ़े राज दे विच दिन की सिक्योरिटी तो पूरी नहीं होंदी जे कोई वीआईपी आ जा रहे ने जे कोई वीआईपी आ जावे वीआईपी आउण तो बाद तुसी थाणे दे विच देखो एक मुंशी ते एक संतरी बैठा हुंदा भावें ਉਹ ਲੁਟੇਰਿਆਂ ਨੂੰ ਕਈ ਵਾਰ ਕਹਿਣਾ ਹੁੰਦਾ ਵੀ ਤੁਸੀਂ ਇੱਥੇ ਲੁੱਟਣ ਦੀ ਜਗ੍ਹਾ ਥਾਣੇ ਹੀ ਲੁੱਟ ਲਿਆਓ ਉਹ ਥਾਣੇ ਨੂੰ ਬਚਾਉਣ ਵਾਸਤੇ ਤਾਂ ਇਹਨਾਂ ਦੇ ਕੋਲੇ ਸਿਸਟਮ ਨਹੀਂ ਹੈਗਾ ਕੀ ਆਪਾਂ ਇਸ ਨੂੰ ਪਹਿਲਾਂ ਜਦੋਂ ਕੋਈ ਵੀ ਚੀਜ਼ ਸੀ ਟ੍ਰਾਇਲ ਬੇਸ ਦੇ ਉੱਤੇ ਭਾਵੇਂ 2, 4, 5 ਨੂੰ ਕਰਕੇ ਦੇਖਦੇ ਵੀ ਉਹਦੇ ਨੁਕਸਾਨ ਤੇ ਫਾਇਦੇ ਕੀ ਹੋ ਰਹੇ ਨੇ ਜੇ ਉੱਥੇ ਨਹੀਂ ਨਹੀਂ ਜੇ ਉੱਥੇ ਉਸ ਦੇ ਵਿੱਚ ਕੋਈ ਫਾਇਦਾ ਹੁੰਦਾ ਇਕਨੋਮਿਕਲੀ ਗਰੋਥ ਹੋਊਗੀ ਫਿਰ 24 ਘੰਟੇ ਦੇ ਵਿੱਚ ਬਿਜਲੀ ਦਾ ਬਿੱਲ ਕਿੰਨਾ ਆਊਗਾ ਹੋਰ ਉਸ ਦੇ ਖਰਚੇ ਕਿੰਨੇ ਪੈਣਗੇ ਕੀ ਉਹ ਸਾਰੇ ਖਰਚੇ ਕੱਢ ਕੇ ਮੇਰਾ ਖਿਆਲ ਹੈ ਵੀ ਜੇ 9 ਵਜੇ ਤੋਂ ਬਾਅਦ ਜਾਂ 10 ਵਜੇ ਤੋਂ ਬਾਅਦ ਇਹਨਾਂ ਨੇ ਕਹਿੰਦਾ ਵੀ ਸਿਨੇਮਾਘਰ ਵੀ ਅਸੀਂ ਰਾਤ ਨੂੰ ਚਲਾਵਾਂਗੇ ਉਹਦੇ ਨਾਲ ਜਿਹੜੀਆਂ ਨੈਗੇਟਿਵ ਚੀਜ਼ਾਂ ਪੈਦਾ ਹੋਣਗੀਆਂ ਨੇ ਸਿਨੇਮਿਆਂ ਦੇ ਵਿੱਚ ਰਾਤ ਨੂੰ ਬੰਦੇ ਜਾ ਕੇ ਜੋ ਤਰ੍ਹਾਂ ਦਾ ਸਿਸਟਮ ਕਰਦੇ ਨੇ ਉਹ ਜੇ ਕਰਨਗੇ ਉਹਨੂੰ ਰੋਕੂਗਾ ਕੌਣ ਜੇ ਉਹਨੂੰ ਆਪਾਂ ਰੋਕ ਨਹੀਂ ਸਕਦੇ ਨਾਈਟ ਲਾਈਫ ਰੰਗੀਨ ਹੁੰਦੀ ਹੈ ਫਿਰ ਸ਼ਰਾਬ ਵੀ ਚੱਲੇਗੀ ਤੇ ਟਿਵਾਣਾ ਸਾਹਿਬ ਮੇਰੇ ਇਹਦੇ ਵਿੱਚ ਇੱਕ ਆਬਜ਼ਰਵੇਸ਼ਨ ਦੂਸਰਾ ਜੀ ਜੀ ਸਭ ਤੋਂ ਪਹਿਲਾਂ ਤਾਂ ਮੋਦੀ ਸਾਹਿਬ ਨੂੰ ਇਸ ਚੀਜ਼ ਦਾ ਸਰਵੇ ਕਰਨਾ ਚਾਹੀਦਾ ਸੀ ਸਿਕਿਉਰਿਟੀ ਵਗੈਰਾ ਕੰਸਰਨ ਤਾਂ ਹੈ ਹੀ ਨੇ ਕੀ ਜਿਹੜੇ ਮਾਲਸ ਨੂੰ ਤੁਸੀਂ ਕਹਿ ਰਹੇ ਹੋ 24 ਘੰਟੇ ਖੋਲ੍ਹਣੇ ਵਾਸਤੇ ਹੈ ਤੁਹਾਡੇ ਮਾਲ ਦੇ ਜਿਹੜੇ ਓਨਰ ਨੇ ਉਹ 24 ਘੰਟੇ ਖੋਲ੍ਹਣੇ ਵਾਸਤੇ ਰਾਜ਼ੀ ਨੇ ਅੱਜ ਪੋਜੀਸ਼ਨ ਇਹ ਹੈ ਹਿੰਦੁਸਤਾਨ ਦੇ ਮੋਰ ਦੈਨ 75% ਮਾਲ ਘਾਟੇ ਵਿੱਚ ਚੱਲ ਰਹੇ ਨੇ ਲੋਸ 'ਤੇ ਚੱਲ ਰਹੇ ਨੇ ਜੀ ਅੱਜ ਮਾਰਕੀਟ ਦੀ ਅੱਜ ਇਕਨੋਮੀ ਇਤਨੀ ਬੈਠੀ ਹੋਈ ਹੈ ਮਾਰਕੀਟ 'ਚ ਕਸਟਮਰ ਨਹੀਂ ਹੈ ਜਿਹੜਾ ਡੇ ਟਾਈਮ ਵਿੱਚ ਕਸਟਮਰ ਨਹੀਂ ਆਇਆ ਉਹ ਰਾਤ ਨੂੰ ਖੋਲ੍ਹ ਕੇ ਕੀ ਕਰੂਗਾ ਜੀ ਪਰ ਮਾਲ ਵਿੱਚ ਇੱਕ ਮੈਂਡੇਟਰੀ ਹੁੰਦਾ ਏਅਰ ਕੰਡੀਸ਼ਨ ਚਲਾਉਣਾ ਮੈਂਡੇਟਰੀ ਹੁੰਦਾ ਮਾਰਕੀਟ ਦੇ ਜਿਹੜੇ ਇੰਡੀਆ ਦੇ ਸੀਈਓ ਨੇ ਉਹਨਾਂ ਨੇ ਆਖਿਆ ਕਿ ਇਸ ਦੇ ਨਾਲ ਰੋਜ਼ਗਾਰ ਦੇ ਮੌਕੇ ਵਧਣਗੇ ਉਹਨਾਂ ਦਾ ਕੀ ਤਰਕ ਹੈ ਵਾਲਮਾਰਟ ਦਾ ਕਿ ਇਹਦੇ ਨਾਲ ਰੋਜ਼ਗਾਰ ਦੇ ਮੌਕੇ ਵਧਣਗੇ ਜੇ ਰਾਤ ਨੂੰ ਮਾਲਸ ਖੁੱਲਦੀਆਂ ਨੇ ਕੀ ਇਹਦੇ ਨਾਲ ਦੇਖੋ ਜੀ ਵਾਲਮਾਰਟ ਇੱਕ ਬਹੁਤ ਵੱਡੀ ਕੰਪਨੀ ਹੈ ਇੱਕ ਮੋਦੀ ਸਾਹਿਬ ਦੀ ਹੀ ਦੇਣ ਹੈ ਕਿ ਮੋਦੀ ਸਾਹਿਬ ਜੋ ਵੱਡੀ ਵੱਡੀ ਮਗਰਮੱਛ ਵੱਡੇ ਵੱਡੇ ਫਿਸ਼ਸ ਨੂੰ ਹਿੰਦੁਸਤਾਨ ਵਿੱਚ ਲੈ ਰਹੇ ਨੇ ਜੋ ਛੋਟੇ ਛੋਟੇ ਪਲੇਅਰਸ ਨੂੰ ਇਟ ਅਪ ਕਰਦੀ ਜਾ ਰਹੀ ਹੈ ਮਤਲਬ ਜਿਹੜੇ ਵੱਡੇ ਕਾਰੋਬਾਰੀ ਨੇ ਉਹ ਸਕਸੈਸ ਜਿਹੜੇ ਵੱਡੇ ਕਾਰੋਬਾਰੀ ਵਾਲਮਾਰਟ ਵਰਗੇ ਨੇ ਦੇ ਮਾਈਟ ਬੀ ਸਕਸੈਸਫੁਲ ਬਟ ਜਿਹੜੇ ਛੋਟੇ ਕਾਰੋਬਾਰੀ ਨੇ ਜਿਹੜਾ ਨੇ ਮੀਡੀਅਮ ਲੈਵਲ ਦੇ ਮਾਲ ਖੋਲ੍ਹੇ ਹੋਏ ਨੇ ਮਤਲਬ ਜਿਹਨੇ ਪਹਿਲਾਂ ਪਹਿਲਾਂ ਤੁਸੀਂ ਉਹਨਾਂ ਕੋਲ ਜਾ ਕੇ ਪੁੱਛੋ ਕਿ ਉਹਨਾਂ ਦੇ ਵਿਚਾਰਿਆਂ ਦੇ ਮਾਲ ਉਹ ਤਾਂ ਕਹਿੰਦੇ ਨੇ ਸਾਨੂੰ ਮੌਕਾ ਮਿਲੇ ਸਾਡੇ ਲੋਨਸ ਪੇਡ ਆਫ ਹੋ ਜਾਣ ਅਸੀਂ ਤਾਂ ਅਗਲੇ ਦਿਨ ਮਾਲ ਬੰਦ ਕਰ ਦਈਏ ਉਹਨਾਂ ਦੀ ਪੋਜੀਸ਼ਨ ਇਹ ਚੱਲੀ ਹੈ ਚੰਡੀਗੜ੍ਹ ਵਿੱਚ ਮੋਰ ਦੈਨ 50% ਮਾਲ ਫਲੋਪ ਚੱਲੇ ਨੇ ਤੁਹਾਡੇ ਪਟਿਆਲਾ ਵਿੱਚ ਬਹਾਦਰਗੜ੍ਹ ਵਿੱਚ ਹੋਂਡਾ ਸ਼ੋਰੂਮ ਦੇ ਪਹਿਲਾਂ ਇੱਕ ਮਾਲ ਨੇ ਪੂਰਾ ਪਲਾਨ ਕੀਤਾ ਸੀ ਉਹਨੇ ਜ਼ਮੀਨ ਦਾ ਐਡਵਾਂਸ ਵੀ ਦੇ ਦਿੱਤਾ ਸੀ ਉਸਨੇ ਦੇਖਿਆ ਜੀ ਪਟਿਆਲੇ ਵਿੱਚ ਰਿਸਪੋਂਸ ਨਹੀਂ ਆਉਣਾ ਉਹ ਵਿਚਾਰਾ ਐਡਵਾਂਸ ਛੱਡ ਕੇ ਭੱਜ ਗਿਆ ਜੀ ਰਾਜਪੁਰੇ ਵਿੱਚ ਕਈ ਟਾਈਮ ਦਾ ਮਾਲ ਖੁੱਲ੍ਹਣ ਦੀ ਗੱਲ ਹੋ ਰਹੀ ਹੈ ਉੱਥੇ ਕੋਈ ਫੀਜ਼ੀਬਿਲਟੀ ਨਹੀਂ ਬਣ ਰਹੀ ਇੱਕ ਮਾਲ ਖੁੱਲ੍ਹਿਆ ਜੀ ਸਰਹੰਦ ਰੋਡ 'ਤੇ ਰਾਜਪੁਰਾ ਹਵੇਲੀ ਉਸਨੇ ਲਗਾਤਾਰ 8 ਸਾਲ ਲੋਸ 'ਤੇ ਚਲਾਇਆ ਕੰਮ ਅੱਜ ਵੀ ਮੈਨੂੰ ਨਹੀਂ ਲੱਗਦਾ ਉਹ ਐਟ ਪਾਰ ਹੋਏਗਾ ਮੇਰਾ ਸਿਰਫ ਇਹ ਕਹਿਣਾ ਹੈ ਕਿ ਮੋਦੀ ਸਾਹਿਬ ਤੁਸੀਂ 24 ਘੰਟੇ ਦੁਕਾਨਾਂ ਖੋਲ੍ਹਣ ਤੋਂ ਪਹਿਲਾਂ ਇਹ ਇੰਸ਼ੋਰ ਕਰ ਲਓ ਕਿ ਦੁਕਾਨਾਂ ਵਿੱਚ ਤੁਸੀਂ ਕਸਟਮਰ 'ਤੇ ਭੇਜਣਾ ਸ਼ੁਰੂ ਕਰੋ ਦੁਕਾਨਾਂ 'ਚ ਕਸਟਮਰ ਹੋਵੋਗੇ ਦੁਕਾਨਾਂ 'ਚ ਡਿਮਾਂਡ ਹੋਏਗੀ ਲੋਕ ਆਪੇ ਹੀ ਕਹੋਗੇ ਜੀ ਅਸੀਂ ਜ਼ਿਆਦਾ ਦੇਰ ਤੱਕ ਦੁਕਾਨਾਂ ਖੋਲ੍ਹੀਆਂ ਨੇ ਸਾਨੂੰ ਅਲਾਊ ਕਰੋ ਹੁਣ ਵਾਲਮਾਰਟ ਵਰਗੇ 4-6 ਵੱਡੇ ਪਲੇਅਰ ਦੇ ਕਹਿਣੇ 'ਤੇ ਤੁਸੀਂ ਇਹ ਰੂਲ ਬਣਾ ਦਿੱਤਾ ਫਿਰ ਅੱਗੇ ਲੋਕਾਂ ਨੂੰ ਤੁਸੀਂ ਇੱਕ ਜਿਹੜੇ ਵੱਡੇ ਵਪਾਰੀ ਨੇ ਕਿਉਂਕਿ ਵਾਲਮਾਰਟ ਕੋਲ ਦਾਰੋਮਦਾਰ ਹੈ ਉਹ ਨਾਈਟ ਸ਼ਿਫਟਾਂ 'ਚ ਮੁਲਾਜ਼ਮ ਲਾ ਸਕਦੇ ਨੇ ਉਹਨਾਂ ਦਾ ਵੱਡਾ ਬਜਟ ਹੈ ਵੱਡਾ ਉਹਨਾਂ ਦੇ ਪ੍ਰੋਡਕਟ ਨੇ ਇਹਦੇ ਨਾਲ ਆਮ ਜਿਹੜਾ ਦੁਕਾਨਦਾਰ ਹੈ ਜਿਹਨੇ ਘਰੇ ਬੱਚੇ ਵੀ ਛੱਡਣੇ ਨੇ ਘਰੇ ਦਵਾਈ ਬੂਟੀ ਵੀ ਲਿਜਾਣੀ ਹੈ ਇਕੱਲੇ ਨੇ ਜਾ ਕੇ ਆਰਾਮ ਵੀ ਕਰਨਾ ਕਿਉਂਕਿ ਨੌਕਰ ਨਹੀਂ ਉਸ ਕੋਲ ਸ਼ਾਪ 'ਤੇ ਸ਼ਾਇਦ ਉਹ ਲੋਕ ਖੁੰਝੇ ਲੱਗ ਜਾਣਗੇ ਉਹ ਸਰਵਾਈਵ ਨਹੀਂ ਕਰ ਪਾਉਣਗੇ ਟਿਲੋ ਸਾਹਿਬ ਤੁਸੀਂ ਵਾਤਾਵਰਨ ਨਾਲ ਵੀ ਜੁੜੇ ਹੋ ਕਿ 24 ਘੰਟੇ ਬਿਜਲੀ ਦੀ ਬੇਅਥਾਹ ਵਰਤੋਂ 24 ਘੰਟੇ ਆਵਾਜਾਈ ਅਤੇ ਦੂਸਰਾ ਲੋਕਾਂ ਦੀ ਸੋਸ਼ਲ ਲਾਈਫ ਜਿਹੜਾ ਹੁੰਦਾ ਕਿ 8 ਘੰਟੇ ਆਰਾਮ ਕੀਤਾ ਵਾਈਫ ਨੂੰ ਲਗਾਏ ਗੋਲਗੱਪੇ ਖਾਧੇ ਜਾਂ ਧਾਰਮਿਕ ਸਥਾਨਾਂ 'ਤੇ ਗਏ ਕੀ ਇਹ ਜਿਹੜੀ ਸੋਸ਼ਲ ਲਾਈਫ ਅਤੇ ਵਾਤਾਵਰਨ 'ਤੇ ਵੀ ਅਸਰ ਪਏਗਾ ਇਸ ਦੇ ਨਾਲ ਬਹੁਤ ਜ਼ਿਆਦਾ ਅਸਰ ਪਵੇਗਾ ਜੀ ਜੀ ਜਦੋਂ 24 ਘੰਟੇ ਅਸੀਂ ਚੱਲਾਂਗੇ ਉੱਥੇ ਏ ਸੀ ਚੱਲਣਗੇ ਉਹਨਾਂ ਦੀ ਤਪਸ਼ ਪਹਿਲਾਂ ਹੀ ਜਿਹੜੀ ਤਪਸ਼ ਹੈਗੀ ਹੈ ਉਹ ਐਟ ਪਾਰ ਜਾ ਚੁੱਕੀ ਹੈ
ਆਪਾਂ ਗੱਲ ਕੀਤੀ ਸੀ ਪਿਛਲੇ ਪ੍ਰੋਗਰਾਮ ਦੇ ਵਿੱਚ ਵੀ ਪੰਜਾਬ ਦੀ ਜੇ ਮੈਂ ਗੱਲ ਕਰਾਂ ਤੇ ਪੰਜਾਬ ਦੇ ਵਿੱਚ ਜਿਹੜੇ ਦਰਖਤਾਂ ਦੀ ਗਿਣਤੀ ਹੈ ਉਹ ਅੱਜ ਤੋਂ 5 ਸਾਲ ਪਹਿਲਾਂ 7% ਸੀ ਜੀ ਟੋਟਲ ਇਸ ਦਾ ਜਿਹੜਾ ਕੁਦਰਤ ਦਾ ਜਿਹੜਾ ਕੁਦਰਤ ਦਾ ਨਿਯਮ ਹੈ ਉਹਦੇ ਮੁਤਾਬਕ ਇਹ 33% ਹੋਣੀ ਚਾਹੀਦੀ ਹੈ ਜੀ ਹਿੰਦੁਸਤਾਨ ਦਾ ਅੰਕੜਾ 14% ਹੈ ਜੀ ਸਾਡਾ ਇਹ ਜਿਹੜਾ ਹੈਗਾ ਉਹ ਪੰਜਾਬ ਦਾ ਰੁੱਖਾਂ ਵੇਲਿਆਂ ਦੀ ਧਰਤੀ 7% ਤੱਕ ਸੀ 7% ਹੈ 7% ਤੋਂ ਵੀ ਜਿਹੜਾ ਲੇਟੈਸਟ ਸਰਵੇ ਆ ਗਿਆ ਉਹ 6.33 ਹੈ ਜੀ ਅੱਜ ਤੋਂ 5 ਸਾਲ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਅਜੀਤ ਹਰਿਆਵਲ ਦੇ ਫੰਕਸ਼ਨ 'ਚ ਕਿਹਾ ਸੀ ਕਿ ਅਸੀਂ ਜਿਹੜੀ ਪੰਜਾਬ ਦੀ ਧਰਤੀ ਹੈ ਜੇ 33 ਨਹੀਂ ਕਰ ਸਕਦੇ ਤਾਂ 5 ਸਾਲਾਂ 'ਚ 14% ਕਰ ਦਿਆਂਗੇ ਉਹ 14 ਦੀ ਬਜਾਏ ਜਿਹੜੀ ਹੈ 7 ਤੋਂ ਵੀ 6 6.33 ਤੇ ਆ ਗਈ ਹੈ ਜਿਹੜਾ ਲੇਟੈਸਟ ਅੰਕੜਾ ਹੈਗਾ ਜੰਗਲਾਤ ਵਿਭਾਗ ਦਾ ਇਹਦੇ ਨਾਲ ਹੁਣ ਦੂਸਰੀ ਜਿਹੜੀ ਚੀਜ਼ ਤੁਸੀਂ ਗੱਲ ਕਰਦੇ ਹੋ ਆਪਣਾ ਨਾ ਕਿ ਤਪਸ਼ ਵਧੂਗੀ ਤਾਂ ਜਿਹੜੀ ਆਕਸੀਜਨ ਦੀ ਮਾਤਰਾ ਉਹਨੇ ਹੋਰ ਘੱਟ ਜਾਣਾ ਆਕਸੀਜਨ ਦੀ ਮਾਤਰਾ ਕੁਦਰਤ ਦੇ ਨਿਯਮ ਦੇ ਮੁਤਾਬਕ 21% ਚਾਹੀਦੀ ਹੈ ਸਾਡੇ ਇਹਦੇ ਵਿੱਚ ਵਾਤਾਵਰਨ 'ਚ ਦੋ ਜਿਹੜੇ ਨੇ ਚੰਡੀਗੜ੍ਹ ਅਤੇ ਪਟਿਆਲਾ ਇਹ ਖੁਸ਼ਕਿਸਮਤ ਨੇ ਕਿ ਇਹਨਾਂ ਦੇ ਵਿੱਚ 16-17% ਹੈਗੀ ਹੈ ਆਪਣੇ ਵਾਤਾਵਰਨ ਪਾਰਕ ਸਭ ਤੋਂ ਜ਼ਿਆਦਾ 16-17% ਹੈਗੀ ਹੈ ਜੇ ਤੁਸੀਂ ਬਟਾਲਾ ਮੰਡੀ ਗੋਬਿੰਦਗੜ੍ਹ ਲੁਧਿਆਣਾ ਇਹਨਾਂ ਦਾ ਰਾਤ ਦਾ ਅੰਕੜਾ ਚੈੱਕ ਕਰੋ ਤਾਂ ਉਹ 11% ਹੈ ਜੀ ਮਤਲਬ 21 ਦੀ ਜਗ੍ਹਾ 11% ਹੈ ਇਸੇ ਕਰਕੇ ਜਿਹੜੇ ਸਾਡੇ ਹਾਰਟ ਅਟੈਕ ਨੇ ਜਿਹੜੇ ਸਾਡੇ ਅਸਥਮਾ ਦੇ ਪ੍ਰੋਬਲਮ ਨੇ ਉਹ ਬਹੁਤ ਵੱਧ ਕੇ ਆ ਜਾਣਗੀਆਂ ਅਸੀਂ ਤਾਂ ਜਿਹੜਾ ਝੋਨੇ ਨੂੰ ਅੱਗ ਜਾਂ ਕਣਕ ਨੂੰ ਅੱਗ ਲਾਉਣ ਦਾ ਹਾਲ ਤੱਕ ਉਹ ਪ੍ਰਬੰਧ ਨਹੀਂ ਕਰ ਸਕੇ ਅਸੀਂ ਗੱਲ ਕਰਦੇ ਹਾਂ ਵੱਡੀ ਵੱਡੀ ਮਾਲਟ ਦੀ ਉਹਦੀ ਜਿਹੜੀ ਤਪਸ਼ ਨੂੰ ਕਿਵੇਂ ਰੋਕਾਂਗੇ ਵੱਡੇ ਵੱਡੇ ਪਾਵਰ ਜਨਰੇਸ਼ਨ ਸੈੱਟ ਚੱਲਣਗੇ ਜਨਰੇਟਰ ਚੱਲਣਗੇ ਲਾਈਟਾਂ ਤੁਸੀਂ ਦੇਖੋ ਵੀ ਪੰਜਾਬ ਦੇ ਵਿੱਚ ਸਰਕਾਰ ਨੇ ਇਹ ਨਾਰਾ ਦਿੱਤਾ ਸੁਖਬੀਰ ਜੀ ਰੋਜ਼ ਕਹਿੰਦੇ ਨੇ ਵੀ ਮੈਂ ਜੀ ਪਾਵਰ ਸਰਪਲਸ ਕਰਤਾ ਜੀ ਪਾਵਰ ਸਰਪਲਸ ਨਹੀਂ ਹੋਇਆ ਜੀ ਪਾਵਰ ਸਰਪਲਸ ਦੇ ਵਿੱਚ ਅਸੀਂ 3 ਪਲੇਅਰ ਪੰਜਾਬ ਦੇ ਵਿੱਚ ਪ੍ਰਾਈਵੇਟ ਲਿਆ ਕੇ ਕਰਤੇ ਤਲਵੰਡੀ ਸਾਬੋ ਰਾਜਪੁਰਾ ਗੋਇੰਦਵਾਲ ਸਾਹਿਬ ਗੋਇੰਦਵਾਲ ਇਹਦੇ ਅਪੋਜਿਟ ਕੀ ਹੁੰਦਾ ਹੈਗਾ ਆਹ ਤੁਸੀਂ ਕੱਲ੍ਹ ਦੀ ਗੱਲ ਦੱਸੋ ਅੱਜ ਹੀ ਮੈਂ ਖਬਰ ਲਾਈ ਹੋਈ ਆ 5 ਯੂਨਿਟ ਜਿਹੜੇ ਪੰਜਾਬ ਬਿਜਲੀ ਬੋਰਡ ਦੇ ਆਪਣੇ ਨੇ ਬਿਜਲੀ ਨਿਗਮ ਦੇ ਉਹ ਬੰਦ ਪਏ ਨੇ ਜੀ ਅਸੀਂ ਉਹਨਾਂ ਤੋਂ ਪਾਵਰ ਪਰਚੇਜ਼ ਕਰ ਰਹੇ ਹਾਂ ਉਹਦਾ ਨੁਕਸਾਨ ਕੀ ਹੈ ਪੋਲਿਊਸ਼ਨ ਪੰਜਾਬ 'ਚ ਚੱਲ ਰਿਹਾ ਠੀਕ ਹੈ ਜਿੰਨੀ ਥਰਮਲਾਂ ਦੇ ਵਿੱਚੋਂ ਕੋਲਾ ਪਾਰਟੀਕੁਲ ਬਾਹਰ ਨਿਕਲਦਾ ਅਸੀਂ ਬਠਿੰਡੇ ਪੜ੍ਹਿਆ ਸਭ ਤੋਂ ਪਹਿਲਾਂ ਥਰਮਲ ਪਲਾਂਟ ਗੁਰੂ ਨਾਨਕ ਦੇਵ ਥਰਮਲ ਪਲਾਂਟ ਬਠਿੰਡਾ ਦੇ ਵਿੱਚ ਲੱਗਿਆ ਜੇ ਤੁਸੀਂ ਸਵੇਰੇ ਸੁੱਤੇ ਉੱਠਦੇ ਸੀ ਤਾਂ ਮੂੰਹ ਦੇ ਉੱਤੇ ਸਵਾਹ ਲੱਗੀ ਹੁੰਦੀ ਸੀ ਜੀ 20 ਟਨ ਸਵਾਹ ਬਠਿੰਡੇ 'ਚ ਰੋਜ਼ ਡਿੱਗਦੀ ਹੈ ਥਰਮਲ ਉਹ ਅਸੀਂ ਪੈਦਾ ਕਰਤੇ ਨਾਲ ਪੰਜਾਬ ਨੂੰ 2 ਰੇਲਵੇ ਲਿੰਕ ਨੇ ਇੱਕ ਬਾਇਆ ਮਾਨਸਾ ਇੱਕ ਇਹ ਜਿਹੜਾ ਹੈਗਾ ਬਾਇਆ ਰਾਜਪੁਰ ਆ ਰਿਹਾ ਜਿਹੜਾ ਤੀਸਰਾ ਹੈਗਾ ਰਾਜਸਥਾਨ ਵੱਲ ਦੀ ਆ ਰਿਹਾ ਹੈਗਾ ਉਹ ਤੀਸਰਾ ਤਾਂ ਲੰਬਾ ਪੈਂਦਾ ਹੈ ਕੋਲਾ ਕਿਵੇਂ ਆਏਗਾ ਜਿਹੜਾ ਆਪਣਾ ਸੁਪਰ ਤਵਰ ਪਲਾਂਟ ਹੈਗਾ ਰੋਪੜ ਦਾ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਥਰਮਲ ਪਲਾਂਟ ਰੋਪੜ ਇਸ ਦਾ ਸਭ ਤੋਂ ਵੱਡਾ ਪਲਾਂਟ ਸੀਗਾ ਪੰਜਾਬ ਦਾ 1200 ਮੈਗਾਵਾਟ ਦਾ ਜਦੋਂ ਪੀਕ ਸੀਜ਼ਨ ਹੁੰਦਾ ਸੀ ਤਾਂ ਇਸ ਦੇ ਕੋਲ ਜਿਹੜੀਆਂ ਪੰਜਾਬ ਦੇ ਵਿੱਚ ਗੱਡੀਆਂ ਨੇ 16-17 ਗੱਡੀਆਂ ਜਿਹੜੀਆਂ ਨੇ ਇਹ 3 ਥਰਮਲਾਂ ਵਾਸਤੇ ਚਾਹੀਦੀਆਂ ਨੇ ਜੀ ਹੁਣ ਇਹਦੇ 'ਚ ਤੁਸੀਂ ਇਹ ਇੱਕ ਬਹੁਤ ਵੱਡਾ ਉਹ ਹੈ ਇੱਕ ਮਿੰਟ ਬਸ ਰੇਲਵੇ ਡਿਪਾਰਟਮੈਂਟ ਦੇ ਵਿੱਚ ਜੇ 16 ਗੱਡੀਆਂ ਤੁਹਾਨੂੰ ਰੋਜ਼ ਚਾਹੀਦੀਆਂ ਨੇ ਤਾਂ 16 ਆ ਰਹੀਆਂ ਨੇ 16 ਜਾ ਰਹੀਆਂ ਨੇ 16 ਭਰ ਰਹੀਆਂ ਨੇ ਕੀ ਰੇਲਵੇ ਡਿਪਾਰਟਮੈਂਟ ਤੁਹਾਨੂੰ ਇੰਨੀਆਂ ਗੱਡੀਆਂ ਦੇ ਸਕਦਾ ਉਸ ਤੋਂ ਬਾਅਦ 3 ਸਾਡੇ ਕੋਲ ਹੋਰ ਆ ਗਏ ਜਿਹੜੇ ਪੰਜਾਬ ਦੇ ਕੋਲ ਪਹਿਲੇ 3 ਥਰਮਲ ਪਲਾਂਟ ਸੀ ਉਹਨਾਂ ਦੇ ਬਰਾਬਰ ਇਕੱਲਾ ਤਲਵੱਡੀ ਸਾਬੋ ਵਾਲਾ ਜੀ 3 ਹੋਰ ਲਾਉਣ ਨੂੰ ਅਨਾਊਂਸਮੈਂਟ ਕਰਤੀ ਹੈ ਤਾਂ ਮੈਨੂੰ ਤਾਂ ਲੱਗਦਾ ਪੈਸੰਜਰ ਗੱਡੀ ਤਾਂ ਇੱਥੇ ਕੋਈ ਚੱਲਣੀ ਨਹੀਂ ਸਾਰੀਆਂ ਮਾਲ ਗੱਡੀਆਂ ਦੌੜਨਗੀਆਂ ਰਲਾਂ ਜੀ ਪਾਵਰ ਇੱਕ ਬਹੁਤ ਵੱਡਾ ਪ੍ਰੋਸੈਸ ਹੈ ਪੰਜਾਬ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਗਵਰਨਮੈਂਟ ਨੇ ਪ੍ਰਕਾਸ਼ ਪੰਜਾਬ ਦਾ ਇੱਕ ਮੁਹਿੰਮ ਵੀ ਚਲਾਈ ਹੈ ਪੰਜਾਬ ਦੇ ਵਿੱਚ ਪ੍ਰਕਾਸ਼ ਦੀ ਯਾਨੀ ਕਿ ਬਿਜਲੀ ਦੀ ਕੀ ਹਾਲਾਤ ਆਪਾਂ ਵਕਫੇ ਤੋਂ ਬਾਅਦ ਜਾਣਾਂਗੇ ਦੋਸਤੋ ਇੱਕ ਵਕਫਾ ਇਸ ਤੋਂ ਬਾਅਦ ਮਿਲਦੇ ਹਾਂ ਅਕਾਲ ਚੈਨਲ ਦੇ ਸਤਿਕਾਰਤ ਦਰਸ਼ਕੋ ਪ੍ਰੋਗਰਾਮ ਸੱਚ ਦਾ ਸਾਹਮਣਾ ਦੇ ਵਿੱਚ ਇੱਕ ਵਾਰੀ ਫਿਰ ਆਪ ਜੀ ਦਾ ਆਪਣੇ ਦੋਸਤ ਪਰਮਿੰਦਰ ਸਿੰਘ ਟਿਵਾਣਾ ਵੱਲੋਂ ਸਵਾਗਤ ਕਬੂਲ ਕਰਨਾ ਅਤੇ ਅੱਜ ਦੇ ਸਾਡੇ ਮਹਿਮਾਨ ਸਾਹਿਬ ਜਸਪਾਲ ਸਿੰਘ ਢਿੱਲੋਂ ਅਜੀਤ ਦੇ ਜ਼ਿਲ੍ਹਾ ਪਟਿਆਲਾ ਤੋਂ ਇੰਚਾਰਜ ਹੋ ਗਏ ਜਰਨਲਿਸਟ ਢਿੱਲੋਂ ਸਭ ਸਵਾਗਤ ਦੂਸਰੇ ਮਹਿਮਾਨ ਨੇ ਜਿਹੜੇ
व्यापारिक सैल आम आदमी पार्टी के वाइस प्रेजिडेंट सर सुरेंद्र सिंह अरोड़ा राजपुरा तो अरोड़ा साहब स्वागत है तुहाडा। चलो साहब, पंजाब दे विच प्रकाश की बिजली की की स्थिति है? अच्छे दिन तो मेरे ख्याल आ गए ने, तो रात बिल्कुल अच्छी नहीं, बिजली रात को की पोजिशन है कि पावर सैक्टर ठीक चल रहा है बिजली? देखो दो गल्लां ने जी, पावर सैक्टर दे विच इस वेले पंजाब दे विच जे देखा जाए कट अजे तक किसी सैक्टर च नहीं है जी। सिस्टम बहुत सारे थावां दे उत्ते ओवरलोड कर रहे हैं जी। मैं इस सिस्टम तो कहना चाहना गा कि चीफ इंजीनियर दखन जी इको एक शख्स हैगा सदा करमजीत सिंह खहरा, जिदा सारा सिस्टम जिहड़ा हैगा लोड दे मुताबिक है। बाकी जिहड़े इहनां दे चार होर ने उत्थे लोड ते फ्लक्चुएशन वध हो रही है जी। थोड़े दिन पहला अपना फग्गन माजरा जिहड़ा पावर हाउस सीगा वह ड्रॉप कर गया सी क्योंकि बहुत ज़्यादा लोड हो गया सी। इस वेले पंजाब की स्थिति यह है कि कल की जिहड़ी सीगी 275 पैडी दे सीजन करके जी, पहला देखो 12 लाख कनैक्शन पहला साढ़े कोल सी, 1.25 लाख इन्होंने होर देता, कुल मिला के इस वेले 13.5 लाख के करीब ट्यूबवैल कनैक्शन हो गया जी। उन्होंने अन्नी नूं बुला धुंदा है, कोई वह हिसाब किताब नहीं है भी किहड़ा कोई 5 की मोटर ला रहा, वह 5 की थां ते 25 की लाई जांदा है जी। इस वेले जिहड़ा पंजाब दा लोड है 2500 लाख यूनिट नूं क्रॉस कर गया सी। 24 तरीक नूं पंजाब दी जिहड़ी खरीद है वह 51 करोड़ की है, बाहरों असीं बिजली खरीदी है। इहदियां बहुत सारियां टमाणा साहब समस्या भी पैदा हो गईआं ने, बहुत सारे राज जिहड़े ने जिन्हां दे विच मानसून एडवांस आ जांदी है उन्हां राज्यां दे विच बिजली सरप्लस हो जांदी है, कई वार तां जिहड़ी ट्रेडिंग दे विच 2 रुपये यूनिट भी मिल जांदी है। पंजाब उत्थों इस वेले पंजाब दी जिहड़ी बिजली दी खरीद है 1300 जां 1400 लाख दे करीब डेली दी चल रही है जी। वो बिजली खरीद के असी मुफ्त दे रहे हैं जी, असी मुफ्त दे रहे हैं। मैं कहना मैं किसान हताशिया किसानों सहूलत देनिया चाहिए, किसानों मार्केट देनी सहूलत दो। अफसोस है इस गल का, असर 15 साल हो गए रौला पाते उन्होंने भी डाइवर्सीफिकेशन। कणक तो झोने हेठ रकबा दोबारा बढ़ गया जी, जिहड़ा अज तो 7 साल पहला 9 लाख हेक्टेयर कॉटन के थले चलिया गया सी, आ चिट्टी मक्खी तो पेस्टीसाइड इन्हां दे करके जिहड़ा लेटेस्ट इस साल का अंकड़ा हैगा वह 2.33 लाख हेक्टेयर ते आ गया जी। पैड़ी किसानां ने मूंगी लाई, जगराओं की मंडी च मूंगी 60 रुपए नूं दी विकदी नहीं हैगी, मार्केटिंग कित्थे है? तुसीं मैनूं दस्सो भी किसानां ने किन्नू लाया सड़कां ते सुट्टिया, किसानां ने आलू लाया सड़कां ते सुट्टिया, इत्थों तक कि गुरुद्वारां दे विच भी लिख के लाता सीगा भी इत्थे आलू दान करने मना हन, सड़कां ते रुलिया। फिर किसान होर पासे वल गए, उत्थे भी मार्केटिंग की सब तो वड्डी प्रॉब्लम है। अंगूर लाया बाग पट्टे, किन्नू लाया बाग पट्टे जी। मैं यह कहना भी इस किस्म की कोई जिहड़ी लोंग टर्म प्लानिंग है, जदों तक तुसीं लिमिट हद नहीं करते, जे किसी बंदे कोल 25 एकड़ जमीन है वह 25 एकड़ के विचों भी 5 एकड़ दूजी लावे, इन्ना झोना लावे, मार्केटिंग किन्नी है उहदे हिसाब दे नाल जदों तक असीं नहीं देवांगे उदों तक किसान इस चों निकल नहीं सकदा। इक कांगयारी जिहड़ी वध रही है साडे देश दा जिहड़ा लोकतंत्र दा वड्डा मंदर है, जिथे 842 पुजारी ने जाने कि मैंबर पार्लीमेंट ने, उहनां च दागियां दी गिणती इस वारी पिछली वजारत नालों 10% वधी है। ढिल्लों साहब, हुणे हुणे जिहड़े 57 मैंबर पार्लीमेंट बणे ने, दर्शको उन्हां 57 दे विचों 55 मैंबर पार्लीमेंट राज्यसभा दे करोड़ांपति ने, जिन्हां दे विचों सब तो वध अमीर ने NCP दे प्रफुल्ल पटेल, जिन्हां दी आमदन जायदाद है 252 करोड़ रुपई है। दूजे सब तो अमीर ने कपिल सिब्बल साहब, कांग्रेस दे लीडर ने उगे वकील ने, उन्हां दी 202 करोड़ रुपया। बसपा जिहड़ी कि गरीबां दी पार्टी है, उन्हां दे राज्यसभा मैंबर सतीश चंद्र मिश्रा जी कोल भी 193 करोड़ रुपई है। तो जिहड़ी कांगयारी दी गल करिए, इन्हां 57 मैंबर पार्लीमेंट जिहड़े नवें बने ने हुण राज्यसभा दे हाली आ, इन्हां दे विचों 13 दे उत्ते अपराधिक मामले दर्ज ने, जाने कि वह 7-13 दे विचों 7 सज्जनता जिहे ने जिन्हां ते कतल दे जबर जनाह दे परचे होए वे ने। इन्हां दे विचों सब तो वध भारतीय जनता पार्टी दे 3 मैंबर पार्लीमेंट, समाजवादी पार्टी दे 2 ते कांग्रेस पार्टी दा 1 ते बाकी दलां दे 1-1 मैंबर, मतलब 57 दे विचों 13 दागी ने, जिन्हां दे विचों 7 ते जबर जनाह लुट्टां खूहां दे परचे दर्ज ने। अरोड़ा साहब, ये लोकतंत्र दा की रूप है तुहाडे मुताबक? देखो जी, पूरी पार्लीमेंट की गल करोगे, मैंबर ऑफ पार्लीमेंट की गल करोगे, लोकसभा की गल करोगे, टोटल 187 मैंबर ऑफ पार्लीमेंट एहो जे ने जिन्हां दे उपर केस चल रहे, हत्या बलात्कार डकैती धोखाधड़ी के केस चल रहे ने, जिस दे विच 70% दे ऑफिस एहो जे ने जिहड़े नॉन अवेलेबल है। वह 70% बंदे अज साडे लोकसभा विच बैठ के साडी देश की नीतियां बना रहे ने, उन्हां दे उपर मोदी साहब का कोई जोर नहीं चलता। मोदी साहब का जोर चलता है साढ़े
किसी लेडी ने बयान दिता ओदी भी बयान की पूरी जांच नहीं हुई इंक्वायरी नहीं हुई तो मोदी साहब दे सुपर ध्यान जांदा जी आम आदमी पार्टी के बंदे की कर रहे ने उन्होंने पूरी बेइज्जत करके एक रिस्पैक्ट होंदी है ऐसकन कोई बंदा दुश्मनां नाल भी नहीं करता कि परी कॉन्फ्रेंस तो चक के सीधे उन्होंने अरेस्ट कर जी तां दोष यही सी पिछली जिहड़ी 49 दिनां दी सरकार सी ढल्लों साहब केजरीवाल दी उस दे विच जदों भाजपा ने विधायक खरीदण दी कोशिश की दिनेश मोहनिया होरां ने उह स्टिंग ऑपरेशन करके भांडा भन्निया सी इह मतलब पोलिटिकल वेंडेटा जां वाकई सही हो रहा है जी पोलिटिकल वेंडेटा तां हैगा ही है पुराने जमाने दे विच इक कहावत होया करदी सी कि इक बंदे तों गरड मर गया उह जो गरड मर गया उहने आके पंडित जी नूं दस्सिया वी ऐं करके गरड मर गया कहते हाल खड़ा करके ना उसे पक्षी राज है उसे अपन जन ना उ बहुत वाडा अपन जंग करना पेगा वह हौली कितने ने कहता भी थोड़ा नंद घोबी नाल कहता जिथे सा नंद घोप उ गरड मरेगा कोई ना दोष ये पार्टियां जो अपने वालों किसी वाल उंगल कर दया ने उदो जो तीन उंगलों ने आपके वालों ने अपन उंगलों कदे विचार दे नहीं क्योंकि जे साडे कहते दूजे के घरे लगी अग आपके घरे लगी पसंतर दूजे की धी भैन भाजे नजरिया होर हुंदा जदों अपने ते ओह गल आउंदी है जदों ये भी देखो ना हुण जिहड़े बंदे इस वेले राज कर रहे ने उन्होंने पुरानियां गल्लां जिहड़ियां उठाईयां सीगियां भी आह करता जी कांग्रेस ने आह करता फलाना करता कोई इक उठाई है कांग्रेस दे मौजूदा पक्ष वाल नूं आईए कांग्रेस पार्टी ने दूजी वारी एक विवादत ते दागी व्यक्ति नूं पंजाब दा इंचार्ज बनाया आशा आशा देवी इंचार्ज बनाए ने की लगता है कि हुण साफ मैनूं इह लगदा वी आशा देवी जी कितें निराशा देवी बन के ना इत्थों तुर जा देखो जी अज जिहड़े ना इस नूं बनाया गया मैनूं इंज लगन लग गया वी कांग्रेस दे कोले कोई उस तरह दा साफ छवी वाला बंदे नहीं रहा जिहनूं पंजाब दे विच लै आउणा किसे बंदे ने एग्जाम्पल दित्ती सीगी कि जे चंगा हुंदा मनमोहन सिंह नूं ला आंदे पंजाब दा इंचार्ज पग भी बन्नी है कि पंजाब नाल संबंधित वी आ पंजाब बारे पता वी आ आशा कुमारी नूं पंजाब बारे की पता हैगा इस तों पहलां कमलनाथ होरां नूं लाया सी कमलनाथ लख लां अपणे सिपाहियां दे जान लेकिन उन्हां दा नाम जिहड़ा हैगा बोल रहा सीगा इह सियासी पार्टियां इस मामले वल इह तों मैनूं इस तरह लगदा वी जिहड़ी कांग्रेस दी हाई कमांड बैठी है उह अंदर बैठ के फैसले कर रही है उन्होंने जिहड़ी धरती दे उत्ते शायद इस दौरान अरोड़ा साहब जी तुसीं कुछ कहना तुसीं कह सकदे हो नाल नाल मेरा सवाल तुहाडे वल वी है पंजाब दे विच आम आदमी पार्टी दे कुछ टीचर वर्ग खिलाफ होया कि भगवंत मान होरां ने जां जिहड़े कमेडियन गुरप्रीत सिंह घुग्गी होरां ने कोई कमेंट कीता कमेंट तां वाजिब है कुछ टीचर शायद माफ करना लापरवाही भी करदे ने की कहना चाहोगे देखो जी इहनू एक ओवरऑल एक छोटी जी गल नूं जी बिल्कुल गलत तरीके नाल लिता गया बंदे दी कहिण दे पिछे फीलिंग्स की ने इस नूं जानना चाहिए था। जी अज तुसी स्कूलां विच वाकई जाओ ते असीं सारे टीचर्स नूं ही कहोंगे टीचर्स नूं साडे साडे समाज विच गुरु दा गुरु यानी पिता दा दर्जा दित्ता गया ते टीचर हमेशा गुरु रहिंदा है और एक साडे बच्चियां नूं साडे समाज नूं एक दिशा नवी दिशा देने विच एक वधिया दिशा देने विच उहदा बहुत वड्डा योगदान हुंदा लेकिन उस विच ही कुछ लोग ऐसे ने जो इस गुरु दी परंपरा नूं खराब करदे ने उस परंपरा उस उन लोगों के वास्ते गुरप्रीत जी दे विचार सी अध्यापक साहिबान इस तरह के भी ने जिन्हां नूं सलाम करन नूं जी करदा ते इह जथेबंदियां उन्हां अध्यापकां दी गल क्यों नहीं करदे जिहड़े स्कूल दे विच इक दिन जांदे ने 29 दिन जांदे नहीं उन्हां दी गल क्यों नहीं करदे जिहड़े अड बिजनेस तोरे हुए ने उन्हां दी गल क्यों नहीं करदे जिन्हां दे रिजल्ट जिहड़े ने बहुत
ਹੇਠਲੇ ਪੱਧਰ ਤੇ ਜਾਂਦੇ ਨੇ ਜਿੱਥੇ ਆਪਾਂ ਹਰ ਸਾਲ ਦੇ ਵਿੱਚ ਜਿਨ੍ਹਾਂ ਬੰਦਿਆਂ ਨੂੰ ਸਨਮਾਨ ਕਰਦੇ ਹਾਂ ਚੰਗੇ ਕੰਮਾਂ ਵਾਸਤੇ ਮਾਫ਼ ਕਰਨਾ ਕਿਉਂਕਿ ਅਸੀਂ ਜੇ ਇਸ ਥਾਂ 'ਤੇ ਬੈਠੇ ਹਾਂ ਤਾਂ ਮਾਣਯੋਗ ਟੀਚਰ ਸਾਹਿਬਾਨ ਦੇ ਸਿਰ 'ਤੇ ਹੀ ਬੈਠੇ ਹਾਂ ਸਾਡੇ ਟੀਚਰ ਸਾਹਿਬਾਨ ਇੱਕ ਮਿੰਟ ਪੀਰੀਅਡ ਦਾ ਜਾਇਆ ਨਹੀਂ ਸੀ ਜਾਣ ਦਿੰਦੇ ਉਹ ਦੂਜਾ ਟੀਚਰ ਜੇ ਇੱਕ ਦਿਨ ਲੈ ਜਾਂਦਾ ਸੀ ਤਾਂ ਦੂਆ ਕਹਿੰਦੇ ਵੀ ਅਗਲੇ ਦਿਨ ਪੰਜ ਮਿੰਟ ਪਹਿਲਾਂ ਆ ਜੀ ਮੈਂ ਆਪਦਾ ਪੀਰੀਅਡ ਨੂੰ ਸਾਡੇ ਸਭ ਦੇ ਜ਼ਮਾਨੇ 'ਚ ਕੀ ਹੁੰਦਾ ਸੀ ਕਿ ਮੈਨੂੰ ਯਾਦ ਹੈ ਕਿਸੇ ਦਿਨ ਅਸੀਂ ਸਕੂਲ ਨਹੀਂ ਜਾਂਦੇ ਸੀ ਤਾਂ ਸਾਡੇ ਜਿਹੜੇ ਟੀਚਰ ਜਾਂ ਗੁਰੂ ਹੁੰਦੇ ਸੀ ਜੀ ਘਰੇ ਆ ਜਾਂਦੇ ਸੀ ਕੇਜਰੀਵਾਲ ਸਾਹਿਬ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਆ ਰਹੇ ਨੇ ਲੁਧਿਆਣਾ ਦੇ ਵਿੱਚ ਉਹ ਵਪਾਰੀਆਂ ਨੂੰ ਮਿਲ ਰਹੇ ਨੇ ਕੀ ਫੰਡ ਆ ਉਸਦਾ ਮੈਂ ਥੋੜਾ ਜਾਣਨਾ ਚਾਹਾਂਗਾ ਕਿਉਂਕਿ ਦੇਖੋ ਜੀ ਅੱਜ ਵਪਾਰੀ ਵਰਗ ਨਿਰਾਸ਼ ਹੈ ਅੱਜ ਪੰਜਾਬ ਦੇ ਵਿੱਚ ਵਪਾਰ ਦੇ ਜਿਵੇਂ ਹਰ ਇੱਕ ਤਬਕੇ ਦੇ ਹਾਲਾਤ ਖਰਾਬ ਨੇ ਉਵੇਂ ਵਪਾਰ ਦਾ ਵੀ ਬਹੁਤ ਹਾਲਤ ਖਰਾਬ ਹੈ ਜੀ ਵਪਾਰੀ ਵੀ ਅੱਜ ਦੀ ਡੇਟ ਵਿੱਚ ਕਿਸਾਨਾਂ ਦੀ ਰਾਹ ਤੁਰ ਪਏ ਨੇ ਮਲੇਰਕੋਟਲਾ ਵਿੱਚ ਹੁਣੇ ਦੋ ਸਗੇ ਭਰਾਵਾਂ ਨੇ ਸੁਸਾਈਡ ਕੀਤਾ ਸੁਸਾਈਡ ਕਿਉਂ ਕੀਤਾ ਉਹਨਾਂ ਨੇ ਕੁਛ ਕਿਸਾਨਾਂ ਨੂੰ ਨਰਮੇ ਦੀ ਫਸਲ ਵਾਸਤੇ ਦਵਾਈਆਂ ਵੇਚੀਆਂ ਸੀ ਦਵਾਈਆਂ ਕਿਹੜੀਆਂ ਸੀ ਜਿਹੜੀ ਮਿਨਿਸਟਰੀ ਨੇ ਪ੍ਰੋਵਾਈਡ ਕਰਾਈਆਂ ਸੀ ਮਿਨਿਸਟਰ ਕੌਣ ਸੀ ਤੋਤਾ ਸਿੰਘ ਜੀ ਬਾਅਦ ਨੂੰ ਇਹ ਸਾਰਾ ਜਦ ਮਾਮਲਾ ਖੁੱਲ੍ਹਿਆ ਤੋਤਾ ਸਿੰਘ ਜੀ ਉੱਪਰ ਮਿਨਿਸਟਰੀ ਦੇ ਉੱਪਰ 35 ਕਰੋੜ ਦਾ ਦਵਾਈਆਂ ਦੇ ਘਪਲੇ ਦਾ ਮਾਮਲਾ ਨਿਕਲਿਆ ਜਿਸ ਵਿੱਚ ਉਹਨਾਂ ਨੇ ਅਲਟੀਮੇਟਲੀ ਜਿਹੜੇ ਸਰਕਾਰੀ ਮੁਲਾਜ਼ਮ ਹੈ ਨੇ ਵਿਚਾਰੇ ਜਿਨ੍ਹਾਂ ਨੂੰ ਮੰਤਰੀਆਂ ਦਾ ਹੁਕਮ ਆ ਜਾਂਦਾ ਉਹਨਾਂ ਨੇ ਸਾਈਨ ਕਰਨਾ ਹੀ ਰਹਿੰਦਾ ਉਹਨਾਂ ਦੇ ਜਿਨ੍ਹਾਂ ਨੇ ਸਾਈਨ ਕੀਤਾ ਸੀ ਉਹਨਾਂ ਨੂੰ ਇਹਨਾਂ ਨੇ ਅਰੈਸਟ ਕਰਾ ਦਿੱਤਾ ਮੈਂ ਲਾਸਟ ਗੱਲ ਕਹਾਂਗਾ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਹੋਇਆ ਕੀ ਕਿ ਜਿਹੜੇ ਉਹਨਾਂ ਨੇ ਕਿਸਾਨਾਂ ਨੂੰ ਦਵਾਈ ਵੇਚੀ ਸੀ ਕਿਸਾਨਾਂ ਨੇ ਵਿਚਾਰੇ ਆਪਣੇ ਨਰਮੇ ਦੀ ਫਸਲ ਵਾਸਤੇ ਦਵਾਈਆਂ ਖਰੀਦਣੇ ਵਾਸਤੇ ਕਰਜ਼ਾ ਲਿੱਤਾ ਹੋਇਆ ਸੀ ਉਸ ਇੱਕ ਤਰਫ ਜਿਨ੍ਹਾਂ ਨੇ ਦਵਾਈਆਂ ਯੂਜ਼ ਕੀਤੀ ਕਿਸਾਨ ਭਰਾਵਾਂ ਨੇ ਉਹਨਾਂ ਦੀ ਨਰਮੇ ਦੀ ਫਸਲ ਦੇ ਉੱਪਰ ਕੀੜਾ ਲੱਗ ਗਿਆ ਚਿੱਟਾ ਲੱਗ ਗਿਆ ਜਿਹੜਾ ਚਿੱਟਾ ਕੀੜੇ ਦਾ ਅਟੈਕ ਚਿੱਟੀ ਮੱਖੀ ਦਾ ਅਟੈਕ ਹੋਇਆ ਸੀ ਉਹ ਨਰਮੇ ਦੀ ਫਸਲ ਬਰਬਾਦ ਹੋ ਗਈ ਨਰਮੇ ਦੀ ਫਸਲ ਦੇ ਬੀਜ ਵਾਸਤੇ ਦਵਾਈਆਂ ਵਾਸਤੇ ਜੋ ਉਹਨਾਂ ਨੇ ਕਰਜ਼ਾ ਲਿੱਤਾ ਸੀ ਉਹ ਕਰਜ਼ਾ ਹੀ ਹੋ ਗਏ ਇੱਕ ਤਰਫ ਕਿਸਾਨ ਨੇ ਸੁਸਾਈਡ ਕਰ ਲਿੱਤੀ ਕਿਸਾਨ ਕਿਉਂਕਿ ਕਰਜ਼ਾ ਨਹੀਂ ਪੇ ਕਰ ਪਾ ਰਿਹਾ ਸੀ ਦੁਕਾਨਦਾਰ ਜਿਨ੍ਹਾਂ ਨੇ ਕਿਸਾਨਾਂ ਨੂੰ ਦਵਾਈਆਂ ਵੰਡੀਆਂ ਹੋਈਆਂ ਸੀ ਜੀ ਉਧਾਰ ਜਾਂਦੀਆਂ ਨੇ ਅੱਜ ਦੀ ਡੇਟ 'ਚ ਇੱਕ ਸਮਾਜ ਦਾ ਟ੍ਰੈਂਡ ਇੰਝ ਹੋ ਗਿਆ ਕਿ ਅਸੀਂ ਆਪਣੇ ਇਹਦੇ ਵਿੱਚ ਜਿਵੇਂ ਸਾਡੇ ਕੋਲ ਸਾਡੇ ਕਸਟਮਰ ਆਉਂਦੇ ਨੇ ਇੱਕ ਫੇਸ ਵੈਲਿਊ ਤੇ ਉਹਨਾਂ ਨੂੰ ਫੇਸ 'ਚ ਨੁਕਸਾਨ ਜਿਹੜਾ ਨਿਰਾਸ਼ ਹੈ ਕਿਤੇ ਅਲਟੀਮੇਟਲੀ ਉਸ ਵਪਾਰੀ ਨੂੰ ਵੀ ਨੁਕਸਾਨ ਹੋ ਗਿਆ ਜੀ ਕਿਉਂਕਿ ਕਿਸਾਨ ਉਹਨਾਂ ਦਾ ਪੇਮੈਂਟ ਨਹੀਂ ਦੇ ਪਾਏ ਜੀ ਵਪਾਰੀ ਵੀ ਕਰਜ਼ਾਈ ਹੋ ਗਏ ਕਿਸਾਨ ਵੀ ਕਰਜ਼ਾਈ ਹੋ ਗਏ ਇਸ ਕਰਜ਼ ਤੋਂ ਦੁਖੀ ਆ ਕੇ ਉਹ ਦੋਨੋਂ ਬ੍ਰਦਰਸ ਨੇ ਸੁਸਾਈਡ ਕਰ ਲਿੱਤੀ ਹੁਣ ਤੁਸੀਂ ਇਸ ਨੂੰ ਕੀ ਕਰੋਗੇ ਇਹ ਸੁਸਾਈਡ ਹੈ ਜਾਂ ਹੱਤਿਆ ਹੈ ਸਾਡੇ ਹਿਸਾਬ ਨਾਲ ਇੱਕ ਹੱਤਿਆ ਹੋਵੇ ਇੱਕ ਸੁਨਿਯੋਜਿਤ ਹੱਤਿਆ ਹੋਵੇ ਨਹੀਂ ਕਰ ਪਾਏਗਾ ਢਿੱਲੋਂ ਸਾਹਿਬ ਮੈਂ ਆਖਰੀ ਕਮੈਂਟ ਲਵਾਂਗਾ ਜਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਇਸ ਹਫ਼ਤੇ ਆ ਰਹੇ ਨੇ ਕੀ ਸਿਆਸੀ ਸੀਨ ਸਿਨੈਰੀਓ ਰਹੇਗਾ ਦੂਜੀਆਂ ਪਾਰਟੀਆਂ ਲਈ ਵਿਪਤਾ ਵਾਲਾ ਸਮਾਂ ਰਹੇਗਾ ਸ਼ਾਇਦ ਜੀ ਇਹ ਦੇਖੋ ਥੋੜ੍ਹੇ ਸਮੇਂ ਦੇ ਵਿੱਚ ਜੋ ਆਮ ਆਦਮੀ ਪਾਰਟੀ ਨੇ ਆਪਣੀ ਸਥਾਪਨਾ ਕੀਤੀ ਆ ਉਸ ਦਾ ਮੈਂ ਤਾਂ ਇੱਕੋ ਹੀ ਗੱਲ ਕਹਾਂਗਾ ਕਿ ਕਾਂਗਰਸ ਅਤੇ ਜਿਹੜੇ ਅਕਾਲੀ ਦਲ ਹੈ ਕੱਲ੍ਹ ਵੀ ਉਹ ਸੁਖਬੀਰ ਜੀ ਕਹਿ ਰਹੇ ਸੀਗੇ ਜਾਂ ਬਾਦਲ ਸਾਹਿਬ ਕਹਿੰਦੇ ਟੋਪੀਆਂ ਵਾਲਿਆਂ ਤੋਂ ਬਚੋ ਉਹਨਾਂ ਤੋਂ ਬਚੋ ਇਹਦਾ ਮਤਲਬ ਕਿਤੇ ਨਾ ਕਿਤੇ ਦੋਨਾਂ ਪ੍ਰਮੁੱਖ ਧਿਰਾਂ ਨੂੰ ਡਰ ਤਾਂ ਲੱਗ ਰਿਹਾ ਨਾ ਜੇ ਉਹਨਾਂ ਨੂੰ ਡਰ ਲੱਗ ਰਿਹਾ ਹੈਗਾ ਤਾਂ ਹੀ ਉਹ ਵਾਰ ਵਾਰ ਇਹਨਾਂ ਦੇ ਵੱਲ ਕਰਦੇ ਨੇ ਇਹਨਾਂ ਦੇ ਕਮੈਂਟ ਇਸ ਹਫ਼ਤੇ ਜਿਹੜਾ ਚਰਚਾ ਦੇ ਵਿੱਚ ਰਿਹਾ ਸਿਹਤ ਮੰਤਰੀ ਜਾਣੀ ਹੋਰਾਂ ਨੇ ਕਹਿ ਦਿੱਤਾ ਕਿ ਸ਼ਾਇਦ 1% ਪੰਜਾਬੀ ਹੀ ਵੱਧ ਤੋਂ ਵੱਧ ਨਸ਼ਾ ਕਰਦੇ ਨੇ ਡਾਕਟਰ ਗਾਂਧੀ ਨੇ ਉਹਨਾਂ ਨੂੰ ਚੈਲੰਜ ਕੀਤਾ ਕੀ ਸਥਿਤੀ ਹੈ ਜਿਹੜੀ ਇਸ ਹਫ਼ਤੇ ਜੇ 1% ਹੀ ਕਰਦੇ ਨੇ ਫਿਰ ਤੁਸੀਂ ਨਵੀਆਂ ਭਰਤੀਆਂ ਦੇ ਵਿੱਚ ਡੋਪ ਟੈਸਟ ਕਿਉਂ ਰੱਖਦੇ ਹੋ ਤੁਸੀਂ ਜਿਹੜੇ ਸਟੂਡੈਂਟ ਜਾ ਰਹੇ ਨੇ ਕਾਲਜਾਂ ਦੇ ਵਿੱਚ ਯੂਨੀਵਰਸਿਟੀਆਂ ਦੇ ਵਿੱਚ ਉਹਨਾਂ ਦਾ ਡੋਪ ਟੈਸਟ ਕਰਕੇ ਤੁਸੀਂ ਆਪ ਸਾਬਤ ਕਰਤਾ ਵੀ ਇੱਥੇ ਜਿਹੜੇ ਨਸ਼ਈ ਹੈਗੇ ਨੇ ਜਿਹੜੇ ਅੰਕੜੇ ਨੇ ਅੰਕੜੇ ਕਦੇ ਸਰਕਾਰਾਂ ਕੋਲ ਪੂਰੇ ਨਹੀਂ ਜਾਂਦੇ ਸਰਕਾਰੀ ਡਿਪਾਰਟਮੈਂਟ ਭਾਵੇਂ CID ਲਈ ਵੀ ਭਾਵੇਂ ਹੋਰ ਲਈ ਉਹਨਾਂ ਨੇ ਸਰਕਾਰ ਦੇ ਮੁਤਾਬਕ ਹੀ ਭੇਜਣਾ ਹੁੰਦਾ ਭਾਵੇਂ ਬੰਦਾ 100,000 ਵੋਟ 'ਤੇ ਹਰਦਾ ਹੋਵੇ ਜਿਹੜੀ ਪੰਜਾਬ ਦੀ CID ਆ ਉਹ ਹੁਕਮਦਾਰ ਧਿਰ ਨੂੰ 1.5 ਲੱਖ 'ਤੇ ਜਿਤਾਈ ਜਾਂਦੀ ਹੁੰਦੀ ਹੈ ਬਿਲਕੁਲ ਬਿਲਕੁਲ ਸੋ ਢਿੱਲੋਂ ਸਾਹਿਬ ਅਤੇ ਅਰੋੜਾ ਸਾਹਿਬ ਇਸ ਦੇ ਨਾਲ ਹੀ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਆਪਣੀ ਮਸ਼ਰੂਫੀਅਤ 'ਚੋਂ ਕੁਝ ਸਮਾਂ ਤੁਸੀਂ ਇਸ ਪ੍ਰੋਗਰਾਮ ਲਈ ਕੱਢਿਆ ਸੋ ਅਕਾਲ ਚੈਨਲ ਦੇ ਪ੍ਰੋਗਰਾਮ ਸੱਚ ਦਾ ਸਾਹਮਣਾ ਦੇ ਸਤਿਕਾਰ ਦਰਸ਼ਕੋ ਇਸ ਦੇ ਨਾਲ ਹੀ ਆਪਣੇ ਦੋਸਤ ਪਰਮਿੰਦਰ ਸਿੰਘ ਢਿਵਾਲਾ ਨੂੰ ਵੀ ਇਹ ਪ੍ਰੋਗਰਾਮ ਇੱਥੇ ਹੀ ਸਮਾਪਤ ਕਰਨ ਦੀ ਦਿਓ ਆ ਗਿਆ ਸਤਿ ਸ਼੍ਰੀ ਅਕਾਲ।